साडे घर छोटा गीजर आया होए वे गीजर है डाकू होंदे हां तो मेनू पहचान मैं कौन आ ओ मैं तेन पहचान लिया पहचान लिया हां तू टेलीविजन जानी है ना मैं ओ दर्रे खैबर ते तोप चलानी है टोमा टोमा निकी जी तू भला इंडियन फिल्मा च नहीं आंदी ओ जड़ी आके कहनी आयो रे मारो घाघरा रिश्ते की गल चल गई बस थोड़ा जे काम रह गया असीं मन गए कुड़ी वाले नहीं मन दे तुसीं मन जो अल्लाह ने तुहानूं बड़ा देना मन उधर ना जा मेरे वाली रह वैगन च नाल दे बाबे कोलो किराया दवाउण वाले आ बेवकूफ नौ नंबर वैगन च बह के किराया शानूर दा दे के चबुर्जी उतर गया मैं कह राज कद लई उतर गया कहिंदा बदला लिया पिछली बारी मैनूं अगे लै गया जहाज च बैठा पायलट ने हेडफोन लाया कहना टिकट असी ले गाने तू सुन जमादार अपने काम का फिक्र पिया पता है वैगन च भी 5 रुपये मिल ही जान रोको कंडक्टर कहना किधर जाना नहीं अब्बा लभन डे मैं अब्बा लभन डे इन्हें क्या इधर आ साडे वाल बड़िया और कैसी गल है भला क्यों किया ए मेरे अब्बे की आखिरी निशानी है कोलका आइसक्रीम वाले को छत्र खा ले उन्हें रेड़ी दी आइसक्रीम बेचने लिए बुढ़ी भा के झूठे दिता रे और कितनी बेवकूफ है उन्हें मैं लख बारी समझाया बाहर ना दसिया कर भरावान फिर दस दी जा मेरा भरावान कान नहीं बंद ए तो तेन उस दिन पता लगना जिस दिन दूसरी वे आई तेरा दूसरे पास भी बंद हो जाना डॉक्टर जाके कहंदा भैन मैं जेड़ा कल टीका लवाना सी मैनूं हुणे नहीं लग सकदा मैं क्या डॉक्टर साहब जेड़ा कल लवाना हुणे नहीं लग सकदा डॉक्टर कहंदा चल दौड़ जा तेरे तो पहले दा खलोता टीका लैके
अच्छा सोना मुंडा एक मान नहीं हुंदा तो दूजा भी आ गया तो आटा एक नल सरदा नहीं ना तेन ते मैं जानदा नहीं क्यों गल्ला करन जानदा तू उदों ए सुत्ता सी जदों गए सा हल मैं क्या तू शाही चूड़ा आहो मैनू हर काम दा पता जे इस इंच रखना हल रो बस दी छत बह के कराची चला गया मैं क्या काते आया कहंदा पहन भाई एरा आया खुदा पाक दी कसम मैनू मिलया नहीं कोलो मैं मिलया खाना जी ने क्या तेरी बगैर झूठ बोल रहा तू यार गौर करो यार मूह दाल पाउण आले बंबू वर्गा नहीं यार तेरा मूह तो बाकी चीजा भी लगी यार ਤੁਸੀਂ ਝੂਠੇ ਵਾਅਦੇ ਕਰਦੇ ਹੋ ਮੇਰੇ ਅੱਧੇ ਵਾਰੀ ਇਹਨਾਂ ਨੇ ਕਿਹਾ ਸੀ ਯਾਰ ਭੇਜੀ ਅਸੀਂ ਖਲ ਪਾਉਣੀ ਹੈ ਨਹੀਂ ਭਾਈ ਤੂੰ ਸੱਚਾ ਕਰ ਲੈ ਜਿਹੜਾ ਵਾਅਦਾ ਦੰਦ ਕੱਢੀ ਜਾਣੇ ਤੇਰਾ ਕੀ ਤਲਕ ਪਿੱਛੇ ਰੱਖ ਸਾਰਾ ਮੇਰਾ ਕੰਨ ਵੜ ਦੇਣ ਲੱਗਾ ਹਾਂ ਤੇਰਾ ਕੰਨ ਕਿੱਥੇ ਸਾਲਿਆ ਮੇਰਾ ਨੱਕ ਕਿੱਥੇ ਇਧਰ ਆ ਪਹਿਲਾ ਨਾਕਾ ਜਿਹੜਾ ਮੂੰਹ 'ਚ ਝਾਤੀਆਂ ਮਾਰਨ ਡਿਆ ਤੇ ਬਾਕੀ ਦੇ ਨੱਕ ਤੁਹਾਡੇ ਘਰ ਝਾਤੀਆਂ ਮਾਰਦੇ ਨੇ ਇਹਦਾ ਮੂੰਹ ਵੇਖੋ ਇਹੋ ਜਿਹੇ ਮੂੰਹ ਦੰਦਾਂ ਵਾਲੀ ਦੁਕਾਨ ਤੇ ਬਣੇ ਹੁੰਦੇ ਥੱਲੇ ਲਿਖਿਆ ਹੁੰਦਾ ਯਹਾਂ ਪੁਰਾਣੇ ਦੰਦ ਮੁਰੰਮਤ ਹੋਤੇ ਹੈ ਔਰ ਇਹਦਾ ਮੂੰਹ ਵੇਖੋ ਬੰਦਾ ਕਿਸੇ ਦੇ ਘਰ ਜਾਵੇ ਨਾ ਅੱਗੋਂ ਤਾਲਾ ਵੱਜਿਆ ਹੋਵੇ ਤੇ ਇਹੋ ਜਿਹਾ ਮੂੰਹ ਬਣਦਾ ਹੈ चलो भी चलो मरासी हसाओ बादशाह मेहरबानी जी बादशाह बंदे भी त्रौंका लाने रहो जिस तरह डायव रक्षे नहीं पेंदे यार पास भी मैं मेहनत नाल हुन्ना मास्टर चुम्मियां को लैंदा रहिंदा यार वज़ीर वेख इधर वेख पैसे पाई जांदा पिछे ही अच्छा चलो इधर तो फिर नहीं पता लगन दे तू है कादे रा रखे लाल दिया जे हो जा मुंह हो जा को कपड़े कर ले ए तोडी भाई जी मैं कहा बादशाह सलामत किते ले बादशाह सलामत कड़की च लगा जदों निकलेगा गल कर मिले मिले बादशाह मिले नहीं इथे दो बिल्लियां सी ओ बादशाह नु लैन गईयां ए बहुत घटिया आदमी आ के बादशाह नु बुलाई जांदे है कौन तू मेरे नाल गल कर हां की चांदे हो तुसी ओ तेरा तल्ले के कोई दरबारां दरबूरां नाल मामा तू ते किधर पैनोरामा दे बाहर बैठ के समद पाउण सुंघिया कर वैसे तल्ले के बसियारत दे नाल मोटरसाइकिल ते जा रिया पुलिस ने फड़ लिया नाले दा भरा बैठा उहने कहा इशारा तोड़ के आ कहंदा मैं ते मोटरसाइकिल चलाउंदे आ मेरे भरा ने वट्टा मारिया अच्छा ए की फिक्र लगी मोटरसाइकिल ने हकीम नू कहंदा मैनू रात नू दो दो नजर आउंदे हकीम कहंदा मामा एक कमरे च चार लैण की जांदे हो ए हकीम नू जाके कहंदा कुछ नहीं सिर ओदी दुकान ते खलोता ही कहंदा मैनू नहीं आराम आउणा मैं कहा मैनू नहीं आराम आउणा इहने कहा साडे वाला सस दे तैनू आराम क्यों नहीं आउंदा ओत्थे दवाई खाधी हकीम दी दुकान ते जा कहंदा हकीम साहब मेरे अबू घर नहीं आंदे कहंदा चल पुत्र मैं चलना ਚਲਾ ਚਲੀ ਕਿੱਥੇ ਮੈਂ ਕੱਲੇ ਨੇ ਨੀ ਜਾਣਾ ਨਾਲ ਅੰਮੀ ਨੂੰ ਵੀ ਲੈ ਕੇ ਚਲੋ ਉਹ ਅੰਮੀ ਛੱਡ ਦੇ ਅੰਮੀ ਨੇ ਤੇ ਨੈਲਨ ਦੀਆਂ ਜੁੱਤੀਆਂ ਲੈ ਕੇ ਬਾਹਰ ਬੈਠੀ ਰਹਿਣਾ
वाला ये पहाड़ियों से आवाज आ रही है तू वेख तू मशीन चो हो
ਆ ਮਨੀਰ ਅਗਲਾ ਕਰਾ ਇਹ ਹੁਣ ਅਗਲਾ ਗੰਨਾ ਨਹੀਂ ਉਹ ਤੁਲਣਾ ਉਹ ਗਿਆ ਮਸ਼ੀਨ ਬੰਦ ਹੋ ਗਈ ਛੱਡ ਯਾਰ ਕੀ ਬਕਵਾਸ ਕੀਤੀ ਅੱਧਾ ਕਿਲੋ ਗੋਸ਼ਤ ਲਿਆਉਣਾ ਕਿਸੇ ਨੇ ਆਹੋ ਇਹਦਾ ਨੱਕ ਵੱਢੋ ਵਿੱਚ ਕਿਲੋ ਆਲੂ ਪਾਓ ਆ ਯਾਰ ਹੈਲੋ ਅੱਛਾ ਵਾਦ ਕਰ ਰਹੇ ਨਾ ਹੁਣ ਫਕੀਰਾਂ ਦੇ ਘਰ ਵੀ ਜਾਣੇ ਆ ਜਾ ਛੁਰੀਆਂ ਦੇ ਗੋਭੀ ਕੱਟਣੀ ਉਹਦੇ ਨਾਲ ਨਹੀਂ ਕੱਟਦੇ ਬਕਵਾਸ ਨਹੀਂ ਚਾਹੀਏ ਚਲੋ ਹੋਰ ਤੈਨੂੰ ਕੀ ਚਾਹੀਦਾ ਨਵਾਂ ਮੋਬਾਈਲ ਲਿਆ ਆਪਣੇ ਦੋਸਤ ਨੂੰ ਫੋਨ ਕਰਕੇ ਕਹਿੰਦਾ ਅਸਗਰ ਚੁੱਕੀ ਨਾ ਮਿਸ ਕਾਲ ਦਿੱਤੀ ਆ ਨੌਕਰੀ ਲੈਣ ਵਾਸਤੇ ਇਹ ਦੱਸ ਤੇਰਾ ਵਿਆਹ ਹੋਇਆ ਨਹੀਂ ਵਿਆਹ ਨੀ ਹੋਇਆ ਵਿਆਹ ਵੀ ਨੀ ਹੋਇਆ ਤੇ ਇੰਨੀ ਸਿਹਤ ਤੂੰ ਮੇਰੀ ਸਿਹਤ ਤੇ ਨਾ ਜਾ ਹਾਂ ਪਾਗਲਾ ਮੈਂ ਖਾਂਦੇ ਪੀਂਦੇ ਕਰਦੀ ਆ ਅੱਛਾ ਬਟ ਫੈਮਿਲੀ ਤੇਰੇ ਕੋਲ ਤੇ ਆਪਣੀ ਰੋਟੀ ਵੀ ਪਚਾਉਣੀ ਪੈਣੀ ਹੈ ਕਿਉਂ ਅੱਛਾ ਮੈਨੂੰ ਇਹ ਦੱਸ ਰੋਟੀ ਪਕਾਉਂਦੇ ਤੈਨੂੰ ਚੁੱਲ੍ਹਾ ਉੱਚਾ ਤੇ ਨਹੀਂ ਪੈਂਦਾ ਦੇਖੋ ਜੀ ਇਹ ਤੁਹਾਡੀ ਸਿਰ ਦਰਦੀ ਨਹੀਂ ਤੁਸੀਂ ਜਿੱਥੇ ਵੀ ਚੁੱਲ੍ਹਾ ਲਵਾਇਆ ਹੋਏਗਾ ਨਾ ਮੈਂ ਉੱਥੇ ਹੀ ਰੋਟੀ ਪਕਾਵਾਂਗੀ ਫਰਜ਼ ਕਰੋ ਤੁਸੀਂ ਇੱਥੇ ਚੁੱਲ੍ਹਾ ਲਵਾਇਆ ਤੇ ਮੈਂ ਇੱਥੇ ਚੜ ਕੇ ਪਕਾ ਲਾਂ ਹੈ ਜੇ ਤੁਸੀਂ ਚੁੱਲ੍ਹਾ ਇੱਥੇ ਲਵਾਇਆ ਹੈਗਾ ਤੇ ਇੱਥੇ ਪਕਾ ਲਾਂ ਹੈ ਤੇ ਜੇ ਤੁਸੀਂ ਉੱਥੇ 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 ਨਹੀਂ ਉੱਥੇ ਹੀ ਅੱਛਾ ਹਾਂ ਸਾਡਾ ਚੁੱਲ੍ਹਾ ਹੈ ਉੱਥੇ ਹੀ ਪਕਾ ਰੋਟੀ ਪਕਾਉਣ ਚ ਨਾ ਮੱਲ ਮਾਰੀ ਜਾ ਉੱਥੇ ਰੱਖ ਅੱਛਾ ਜੇ ਉੱਥੇ ਚੁੱਲ੍ਹਾ ਹੋਏਗਾ ਤੇ ਮੈਂ ਉੱਥੇ ਇੰਜ ਬੈਠ ਕੇ ਹਮ ਟਮਾਟਰ ਹਮ ਟਮਾਟਰ ਹਮ ਤੇ ਜੇ ਕੋ ਪੇੜੇ ਵੀ ਇੰਜ ਆਉਣ ਲੱਗ ਗਏ ਫੇਰ ਆਹੋਏ ਤੋ ਪੇੜੇ ਦਾ ਤੇ ਤੇਰਾ 3 ਮਹੀਨੇ ਦਾ ਫਰਕ ਹੈ ਬਸ ਓਹੋ ਕੀ ਹੋ ਗਿਆ ਬਕੂਫ ਪਕਾ ਕੀ ਲੈਣੀ ਹੈ ਜਨਾਬ ਐਸੀ ਐਸੀ ਸੁਰੀਲੀ ਹਾਂਡੀ ਪਕਾਨੀ ਆ ਮੈਂ ਅੱਛਾ ਆਹੋ ਹਾ ਬਸ ਪੁਰਬਾਸ ਜਾਓ ਨਿਕਲ ਜਾਓ ਇੱਥੇ ਜਾਓ ਇੱਕ ਬਿਮਾਰੀ ਲਵਾਏਗੀ ਤੂੰ ਬੇਲੂ ਉਹ ਹੋਰ ਦੱਸ ਕੀ ਪਕਾ ਲੈਣੀ ਹੈ ਜਨਾਬ ਆਲੂ ਦੀ ਭੁਰਜੀ ਆਲੂ ਦੀ ਭੁਰਜੀ ਆਲੂ ਮੇਥੀ ਆਲੂ ਆਲੂ ਗੋਭੀ ਆਲੂ ਮੂੰਗਰੇ ਹਰ ਚੀਜ਼ ਮੈਂ ਬੜੀ ਗੱਲ ਛੋੜਾ ਕੋ ਆਲੂ ਤੋਂ ਬਗੈਰ ਨਹੀਂ ਪਕਾ ਸਕਦੀ ਨਹੀਂ ਜੀ ਆਲੂ ਪੈਂਦੇ ਸ਼ਾਹੀ ਖਾਣੇ ਦੱਸ ਸ਼ਾਹੀ ਦੱਸ ਦਿੰਦੀ ਆ ਹਾਂ ਸ਼ਾਹੀ ਬਰਿਆਨੀ ਵੈਰੀ ਗੁੱਡ ਸ਼ਾਹੀ ਕੋਰਮਾ ਵੈਰੀ ਗੁੱਡ ਸ਼ਾਹੀ ਮੁਰਗ ਛੋਲੇ ਇਸ ਸਲਤਨਤ ਤੇ ਸਾਨੂੰ ਫੌਰਨ ਲక్ష్ਮੀ ਚੌਕ ਲੈ ਗਈ ਹੈ ਫੜ ਕੇ ਬੇਵਕੂਫ ਸ਼ਾਹੀ ਖਾਣੇ ਦੱਸ ਐ ਸ਼ਾਹੀ ਕੋਫਤੇ ਸ਼ਾਹੀ ਕੋਫਤੇ ਨਹੀਂ ਪਕਾਣੇ ਕਿਉਂ ਜੀ ਬਾਦਸ਼ਾਹ ਸਲਾਮਤ ਅੱਗੇ ਇੱਕ ਵਾਰੀ ਮੈਂ ਕੋਫਤੇ ਪਕਾ ਕੇ ਰੱਖੇ ਸਾਰੀ ਰੋਟੀ ਨਾ ਸ਼ੋਰਬੇ ਨਾਲ ਖਾ ਕੇ ਕੋਫਤੇ ਜੇਬ 'ਚ ਪਾ ਕੇ ਹਲੀਮ ਵਾਲੇ ਕੋਲ ਜਾ ਕੇ ਕਹਿੰਦਾ ਵੀ 2 ਕੋਫਤੇ ਕਿੰਨੇ ਦੇ ਨੇ ਕਹਿੰਦਾ 20 ਦੇ 2 ਕਹਿੰਦਾ ਸੈਕਿੰਡ ਹੈਂਡ ਦੱਸਾਂ ਦੇ 2 ਮੇਰੇ ਕੋਲ ਲੈਣੇ ਐਡਾ ਚਾਵਲ ਹੈ ਬਾਦਸ਼ਾਹ ਹਾਂ ਮਾਨ ਨਾਲ ਹਾਂ ਹੋਰ ਕੀ ਪਕਾ ਲੈਣੀ ਭਿੰਡੀਆਂ ਬੜੀਆਂ ਸੁਰੀਲੀਆਂ ਪਕਾਨੀਆਂ ਭਿੰਡੀ ਦਾ ਨਾਮ ਨਹੀਂ ਲੈਣਾ ਕਿਉਂ ਬਾਦਸ਼ਾਹ ਸਲਾਮਤ ਦੀ ਇੱਕ ਭੈਣ ਦਾ ਨਾਮ ਭਿੰਡੀ ਸੀ ਓਏ ਹੋਏ ਹੋਏ ਉਹ ਇੱਕ ਮਾਸ਼ਕੀ ਨਾਲ ਦੌੜ ਗਈ ਭੈਣ ਤੇ ਵਾਪਸ ਨਹੀਂ ਆਈ ਉਹਨਾਂ ਨੂੰ ਭਿੰਡੀ ਕੋਲੋਂ ਸਖਤ ਨਫ਼ਰਤ ਹੋ ਗਈ ਜਿਹੜਾ ਉਹਨਾਂ ਦੇ ਸਾਹਮਣੇ ਭਿੰਡੀ ਦਾ ਨਾਂ ਲਵੇ ਉਹ ਤੇ ਤੌਣ ਲਾ ਦਿੰਦੇ ਨੇ ਕੀ ਤੇਰੀ ਨੌਕਰੀ ਪੱਕੀ ਹੋ ਗਈ ਹੈ ਅੱਛਾ ਜੀ ਤੂੰ ਇੰਜ ਕਰ ਸਾਹਮਣੇ 2 ਬਾਗ ਆਣਗੇ ਉਹਨਾਂ ਨੂੰ ਕ੍ਰਾਸ ਕਰਨਗੇ ਸਾਹਮਣੇ ਸਰਵੈਂਟ ਕੁਆਟਰ ਆਣਗੇ ਅੱਛਾ 11 ਨੰਬਰ ਕਮਰੇ 'ਚ ਰਹਿਸ਼ ਪਜ਼ੀਰ ਹੋ ਜਾ ਉੱਥੇ ਕੇਬਲ ਲੱਗੀ ਹੈ ਰਸ਼ੀਅਨ ਚੈਨਲ ਠੀਕ ਹੈ ਜੀ ਠੀਕ ਹੈ ਨਾ ਮੇਰੇ ਫੁੱਲਾਂ ਵਾਲੀ ਕੁੜਤੀ ਹੋਈ ਵਖੀਆਂ ਤੇ ਤੰਗ ਵੇ ਗੋਰੇ ਪਿੰਡੇ ਨਾਲ ਢੋਲਾ ਕਰੇ ਹਰ ਵੇਲੇ ਜੰਗ ਵੇ ਮੈਂ ਕਹਾਂ ਮੈਂ ਤੈਨੂੰ ਬਾਹਰ ਬਾਹਰ ਓਏ ਬਕਵਾਸ ਹੈ ਇੱਕ ਸਾਨੂੰ ਦੇ ਦੇ ਤੇਰੀਆਂ ਭੈਣਾਂ ਬਣੀਆਂ ਉਹ ਕੀ ਚਾਹੁੰਦੇ ਹੋ ਤੁਸੀਂ ਸਾਰੀਆਂ ਭੈਣਾਂ ਲਾਤੀਆਂ ਯਾਰ ਇਹਨੂੰ ਬਚਾ ਲਓ ਇਹਨੇ ਮਰ ਜਾਣਾ ਜੇ ਮੈਨੂੰ ਲੱਗਦਾ
ਉਹ ਕੌਣ ਹੈ ਭਾਈ ਤੂੰ ਐਡਾ ਮੁਸ਼ਕਲ ਗਾਣਾ ਗਾ ਮੈਂ ਮਾਮਾ ਦੀਲ ਪਖਿਆਂ ਦਾ ਆਹਾ ਆਏ ਹੈ ਅਸੀਂ ਮੌਸੀ ਕਾ ਕੋਈ ਅੱਛਾ ਸਾ ਗਾਣਾ ਸੁਣਾਇਆ ਜਾਏ ਅੱਛਾ ਸਾ ਗਾਣਾ ਸੁਣਾਇਆ ਜਾਏ ਹੁਣ ਅੱਛੇ ਰਹਿ ਕਿੱਥੋਂ ਗਏ ਨੇ ਗਾਣੇ ਗਾਣੇ ਅੱਛੇ ਹੁੰਦੇ ਸਨ ਪੁਰਾਣੇ ਆਹਾ ਕੀ ਸ਼ਾਇਰੀ ਹੁੰਦੀ ਸੀ ਵਾਹ ਨਿੱਬੂਆਂ ਦਾ ਜੋੜਾ ਅਸਾਂ ਬਾਗੇ ਵਿੱਚੋਂ ਤੋੜਿਆ ਨਿੱਬੂਆਂ ਦਾ ਜੋੜਾ ਹੁਣ ਕੀ ਮੌਤ ਪਈ ਗਾਣੇ ਨੂੰ ਚੱਲੀ ਸਾਵਾਂ ਦੀ ਹਨੇਰੀ ਤੋਂ ਅਨਾਰ ਹਿੱਲ ਗਏ ਬੰਦਾ ਪੁੱਛੇ ਵੀ ਇੰਨੀ ਨੇਰੀ ਚੱਲੀ ਦੋ ਅਨਾਰ ਹਿੱਲੇ ਨੇ ਹੋਰ ਬਾਗ ਚ ਕੋਈ ਬੂਟਾ ਨੀ ਕੇਲਿਆਂ ਦਾ ਨੇਰੇ ਵੱਲ ਕੀ ਵੇਖਣ ਦੇ ਆ ਇਹਨਾਂ ਨੂੰ ਪੁੱਛ ਜੇ ਇਹਨਾਂ ਦਾ ਬਾਗ ਅੱਗੇ ਹੋ ਜੀ ਉਹ ਮੈਂ ਬਾਗ ਨੂੰ ਪਾਣੀ ਦਿੰਦਾ ਰਿਹਾ ਨਸ਼ਾ ਕੀ ਗਾਣੇ ਹੁੰਦੇ ਸਨ ਆਹਾ ਮੈਂ ਕਿਹੜੇ ਪਾਸੇ ਜਾਵਾਂ ਮੈਂ ਮੰਜੀ ਕਿੱਥੇ ਡਾਵਾਂ ਹੁਣ ਮੰਜੀ ਕਿੱਥੇ ਲੈ ਗਏ ਨੇ ਜਦੋਂ ਸੋਵਾਂ ਮਾਹੀ ਦੇ ਨੇੜੇ ਹੋਵਾਂ ਮੰਜੀ ਦੇ ਵਿੱਚ ਡਾਂਗ ਫੇਰਦਾ ਹੋਰ ਬੰਦਾ ਪੁੱਛੇ ਮੰਜੀ ਥੱਲੇ ਸਕੂਟਰ ਫੇਰਨੇ ਕੋਈ ਅੱਛਾ ਸਾ ਗਾਣਾ ਸੁਣਾਇਆ ਜਾਏ ਅੱਛਾ ਗਾਣਾ ਮੈਂ ਸੁਣਾਤਾ ਤੁਸੀਂ ਸੁਣਾਓ ਜੋ ਅਸੂਲ ਹੈ ਆਹਾ ਓ ਜਾਂਦਾ ਜੇ ਕੁਨਿਆ ਕੋਲ ਜਰਾ ਬੈਂਦਾ ਸੀ ਓ ਜਾਂਦਾ ਜੇ ਕੁਨਿਆ ਕੋਲ ਜਰਾ ਬੈਂਦਾ ਸੀ ਓ ਜਾਣ ਨਹੀਂ ਡਿਆ ਆਪਣੀ ਸੀਟ ਲੱਭਣ ਡਿਆ ਵੇਖੋ ਨੀ ਅੱਜ ਮੁੱਕਰ ਕੇ ਆ ਗਏ ਲੱਕ ਦਿਲ ਤੋੜ ਕੇ ਆ ਗਏ ਸੰਗੋ ਨੀ ਮੇਰੇ ਦਿਲ ਦਾ ਦਿਲ ਦਾ ਦਿਲ ਦਾ ਬੇਵਕੂਫ ਅੱਜ ਕੱਲ ਦੇ ਗਾਣੇ ਵੀ ਬਹੁਤ ਅੱਛੇ ਨੇ ਇਹ ਕਿਹੜੇ ਟਾਈਮ ਚੱਲਦੇ ਨੇ ਲਸਣੋ ਕੋਈ ਆਪਣਾ ਹੋਵੇ ਤੇ ਦੁੱਖ ਸੁੱਖ ਵੰਡਦਾ ਕੋਈ ਆਪਣਾ ਹੋਵੇ ਤੇ ਦੁੱਖ ਸੁੱਖ ਵੰਡਦਾ ਕਿਸੇ ਗੈਰ ਉੱਤੇ ਕਰੀਏ ਕੀ ਮਾਣ ਸਜਣਾ ਕਦੀ ਸਾਡਾ ਵੀ ਤੇ ਬਣ ਮਹਿਮਾਨ ਸਜਣਾ ਇੱਕ ਦਿਨ ਛੱਡ ਜਾਣਾ ਏ ਜਹਾਨ ਸਜਣਾ ਕੋਈ ਆਪਣਾ ਹੋਵੇ ਤੇ ਚੁੰਡੀ ਨਹੀਂ ਵੱਢਦਾ ਕੋਈ ਆਪਣਾ ਹੋਵੇ ਤੇ ਚੁੰਡੀ ਨਹੀਂ ਵੱਢਦਾ ਕਿਸੇ ਗੈਰ ਦਾ ਨੀ ਫੜੀਦਾ ਸਮਾਨ ਸਜਣਾ ਕਿਸੇ ਗੈਰ ਦਾ ਨੀ ਫੜੀ ਦਾ ਸਮਾਨ ਸਜਣਾ ਢੋਲਕੀ ਮੈਨੂੰ ਦੇ ਰੱਖਾਂਗਾ ਧਿਆਨ ਸਜਣਾ ਬਾਹਰ ਤੈਨੂੰ ਇੱਕ ਲੱਭਦਾ ਪਠਾਨ ਢੋਲਕੀ ਤੈਨੂੰ ਦੇ ਦਿਆ ਹੋ ਜਾਏਗਾ ਨੁਕਸਾਨ ਸਜਣਾ ਕਿਉਂ ਪੈਸੇ ਦੇ ਦੀ ਜੇ ਹੋ ਗਿਆ ਨੁਕਸਾਨ ਸਜਣਾ ਕਿਉਂ ਲੈਣਾ ਏ ਤੂੰ ਕਿਸ਼ਤਾਂ ਤੇ ਸਮਾਨ ਸਜਣਾ ਆਪਣੇ ਉਸਤਾਦ ਕੋ ਬਿਲਾਏ ਹੋ ਜਾਂ ਅਕੇਲੇ ਹੀ ਆਏ ਹੋ ਨਹੀਂ ਹਮ ਸ਼ੋਖੇ ਸ਼ਾਗਿਰਦ ਹੈ ਪਹਿਲੇ ਆ ਗਏ ਉਸਤਾਦ ਚੰਗੀ ਚੀਜ਼ ਬੈਠਾ ਦੱਸੋ ਕੀ ਦੌਰ ਆ ਗਿਆ ਉਸਤਾਦ ਜੀ ਬਾਹਰ ਨੇ ਤੇ ਸ਼ਾਗਿਰਦ ਅੰਦਰ ਇਹ ਦੌਰ ਹੀ ਪੁੱਠਾ ਹੈ ਮੇਰੀ ਜਾਨ ਇਹ ਕੈਮੀਕਲ ਦੌਰ ਹੈ ਜਿਹਨੂੰ ਗਾਣਾ ਨਹੀਂ ਆਉਂਦਾ ਹਸਪਤਾਲ ਬਣਾਉਣ ਡਿਆ ਜਿਹਨੂੰ ਗਾਣਾ ਆਉਂਦਾ ਹਸਪਤਾਲ ਦਾਖਲ ਹੋਣ ਡਿਆ ਬਹੁਤ ਅੱਛੀ ਗੱਲ ਕੀਤੀ ਯਾਰ ਵੈਸੇ ਤੇਰੇ ਉਸਤਾਦ ਹੈ ਨੇ ਜਿਹੜੇ ਉਹਨਾਂ ਨੂੰ ਤੇ ਬੁਲਾਓ ਖਿਦਮਤ ਕੀਤੀ ਉਸਤਾਦਾਂ ਦੇ ਵਾਜ ਚੁੱਕੇ ਨੇ ਅੱਛਾ ਪਰਸੋਂ ਦੋ ਚੁੱਕ ਕੇ ਵੇਚੇ ਨੇ ਬੁਲਾਓ ਜੀ ਦਾ ਰਾਜਾ ਉਸਤਾਦ ਜੀ ਅਸਲਾਮ ਅਲੈਕਮ ਵਾਲੇਕਮ ਮਾਂ ਦੀ ਸੁਣਾ ਮਾਂ ਦੀ ਸੁਣਾ ਨਾਲੇ ਭਰਾਵਾਂ ਦਾ ਦੱਸ ਕੇ ਕੀ ਕਰਦੇ ਨੇ ਛੋਟਾ ਸਕੂਲੇ ਜਾਂਦਾ ਕਿ ਨਹੀਂ ਮਾਂ ਨੂੰ ਵੀ ਛੱਡ ਭਰਾ ਨੂੰ ਵੀ ਛੱਡ ਤੂੰ ਅੱਬੇ ਦੀ ਸੁਣ ਲੈ ਜੇ ਅੱਬਾ ਪਿਛਲੇ ਸਾਲ ਆਈ ਤੇ ਮੈਂ ਉਹਨੂੰ ਜਾਣਨਾ ਵਾਂ ਸ਼ੂਗਰ ਦਾ ਮਰੀਜ਼ ਸੀ
ਵੀ ਮੈਨੂੰ ਪਤਾ ਕਿ ਓਰੀ ਸ਼ੂਗਰ ਵਧੇ ਤੇ ਆਮਦਨ ਘੱਟ ਤੂੰ ਸਿਰਫ ਮੈਨੂੰ ਭੈਣ ਦੀ ਸੁਣਾ ਉਹ ਮੇਰੀ ਸ਼ੂਗਰ ਦਾ ਤੇਂਜ ਦੱਸ ਲੈ ਜਿਵੇਂ ਤੇਰਾ ਵੀ ਅੱਬਾ ਹੋਈਏ ਅੱਬਾ ਅੱਬਾ ਕਰਦੀ ਨੀ ਮੈਂ ਆਪੇ ਅੱਬਾ ਹੋਈ ਅੱਬਾ ਅੱਬਾ ਕਰਦੀ ਨੀ ਮੈਂ ਆਪੇ ਅੱਬਾ ਹੋਈ ਇਹਨਾਂ ਗੱਲਾਂ ਗੱਲਾਂ ਦੇ ਵਿੱਚ ਅੰਮੀ ਲੈ ਗਿਆ ਕੋਈ ਅੱਬਾ ਅੱਬਾ ਕਰਦੀ ਨੀ ਮੈਂ ਆਪੇ ਅੱਬਾ ਹੋਈ ਅੱਬੇ ਹੋ ਗਏ ਬਹੁਤੇ ਜਾ ਕੇ ਅੰਮੀ ਲਿਆਓ ਕੋਈ ਜਨਾਬ ਤੁਹਾਡੀ ਨੌਕਰੀ ਪੱਕੀ ਹੋ ਗਈ ਠੀਕ ਹੈ ਤੁਸੀਂ ਇੰਝ ਕਰੋ ਸਾਹਮਣੇ ਜਾਓਗੇ ਦੋ ਬਾਗ ਆਣਗੇ ਉਹਨਾਂ ਨੂੰ ਕ੍ਰਾਸ ਕਰੋਗੇ 11 ਨੰਬਰ ਕਮਰੇ 'ਚ ਇੱਕ ਔਰਤ ਠਹਿਰੀ ਵੈਰੀ ਗੁੱਡ ਤੇ 12 ਨੰਬਰ ਛੱਡ ਕੇ ਤੁਸੀਂ 13 ਨੰਬਰ ਚਲੇ ਜਾਓ 14 'ਚ ਕੌਣ 14 'ਚ ਵੀ ਇੱਕ ਔਰਤ ਦੋਵੇਂ ਬੇਵਾਨ ਇਹ ਤੁਸੀਂ ਇੱਥੇ ਨੌਕਰੀ ਲੈਣ ਆਏ ਹੋ ਕਿ ਮਸ਼ੀਨਾਂ ਵੰਡਣ ਆਏ ਹੋ ਜਨਾਬ ਤੁਸੀਂ ਯਾਰ ਪਤਾ ਹੋਣਾ ਚਾਹੀਦਾ ਵੀ ਨਾਲ ਕੌਣ ਹੈ ਇੱਧਰ ਕੌਣ ਹੈ ਉੱਧਰ ਕੌਣ ਹੈ ਇੱਧਰ ਕੌਣ ਸਾਰੇ ਮੁਲਾਜ਼ਮੀਨ ਨੇ ਤੁਸੀਂ ਇਹ ਨਹੀਂ ਹੋ ਸਕਦਾ ਕਿ ਅਸੀਂ 11 'ਚੋਂ ਵੜ ਕੇ 14 'ਚੋਂ ਨਿਕਲ ਕੇ 13 ਜਾ ਜੀ ਉਹਦੇ 7 ਭਰਾ ਨੇ ਜੇ ਉਹ 13 'ਚ ਵੜ ਕੇ ਫਿਰ 11 'ਚ ਆ ਕੇ ਕੌਣ ਜ਼ਿੰਮੇਦਾਰ ਹੈ ਬਾਹਰੋਂ ਬਾਹਰ ਨਿਕਲ ਜਾਓ ਹਾਂ ਮੈਂ ਗਿਆ ਹਾਂਜੀ ਇਹ ਤੂੰ ਤਾਂ ਮਰਾਸੀ ਹੈ ਤੁਸੀਂ ਕਿਸ ਤਰ੍ਹਾਂ ਪਛਾਣਿਆ ਜੀ ਅਜੇ ਲਈ ਅੱਖਾਂ ਮੀਟਣਾ ਤੇ ਨਾਸਾਂ ਫੁਲਾਣਾ ਤੇ ਮੈਨੂੰ ਪੱਕਾ ਯਕੀਨ ਹੋ ਜਾਂਦਾ ਨਾਲੇ ਇੱਕ ਗੱਲ ਹੋਰ ਮੇਰੀ ਗੌਰ ਨਾਲ ਯਾਦ ਕਰ ਲਈ ਹਾਂਜੀ ਮਰਾਸੀ ਦੇ ਚਿਹਰੇ ਤੇ ਰੌਣਕ ਤੇ ਤਵਾਇਫ ਦੇ ਚਿਹਰੇ ਤੇ ਹਯਾ ਮੈਂ ਨਹੀਂ ਵੇਖੀ ਜ਼ਿੰਦਗੀ 'ਚ ਕਦੇ ਮੈਂ ਵੀ ਕਹਾਂ ਜਿੰਨੇ ਤੁਹਾਡੇ ਨਾਲ ਆਏ ਨੇ ਇਹਨਾਂ ਦੇ ਮੂੰਹਾਂ ਤੇ ਮੌਤਾਂ ਕਿਉਂ ਹੋਈਆਂ ਪਈਆਂ ਇਹ ਵੀ ਸਾਰੇ ਤੁਸੀਂ ਹੋ ਹੈ ਉਹਨੂੰ ਦੇਖੋ ਨਾ ਕਿੱਡਾ ਬਦਤਮੀਜ਼ ਮੈਨੂੰ ਗੁੱਸਾ ਚੜਨ ਦੇ ਮਾਂ ਨੇ ਉਹਨੂੰ ਪਾਣੀ ਭਰਨ ਭੇਜਿਆ ਵਜਾਉਣ ਦੇ ਤੁਹਾਡੇ ਵਾਲੀ ਚੰਗੀ ਸੀ ਨਾ ਘੜੇ ਤੇ ਦਰਿਆ ਪਾਰ ਕਰ ਜਾਂਦੇ ਅਸੂਲਾਂ ਦੀ ਨੇਕੀ ਹੋ ਬਜ਼ੁਰਗੋ ਤੁਸੀਂ ਨਹੀਂ ਜੀ ਅਸੀਂ ਤਾਂ ਕਹਿੰਦੇ ਵੀ ਇਹ ਦੇਖੋ ਨਾ ਇਹਨੂੰ ਹਜਾ ਨਹੀਂ ਆਉਂਦਾ ਇਹ ਦੇਖੋ ਇਹ ਛੋਟੀ ਜਿਹੀ ਨੂੰ ਵਜਾਉਣ ਦਿਆ ਤੂੰ ਕਰ ਵੱਡੀ ਲਿਆ ਦੇ ਚਪੇੜ ਮਾਰਨੀ ਹੈ ਤੇਰੇ ਕਮਰੇ ਮੱਲੇ ਜਾਣਾ ਜੇ ਨਹੀਂ ਬਜ਼ੁਰਗੋ ਤੁਹਾਡੀ ਵਜ੍ਹਾ ਤੋਂ ਮੈਂ ਇਹਨਾਂ ਨੂੰ ਨੌਕਰੀ ਦੇ ਰਿਹਾ ਜੀ ਤੇਰੀ ਮਿਹਰਬਾਨੀ ਹੈ ਇਹ ਜਾਓ ਜੀ ਜਨਾਬ ਉਹ 13 ਨੰਬਰ ਠੀਕ ਚਾਂਦ ਸੇ ਪ੍ਰੀਤ ਲਗਾਏ ਬਾਦਸ਼ਾਹ ਸਲਾਮਤ ਆ ਜਾਓ ਕੋਈ ਵੀ ਨਹੀਂ ਸਲਤਨਤ ਮੇ ਬਹੁਤ ਸੀ ਗਲਤੀਆਂ ਹੋਈ ਹੈ ਔਰ ਹਮ ਯੇ ਚਾਹਤੇ ਹੈ ਕਿ ਯੇ ਸਲਤਨਤ ਕਿਸੀ ਔਰ ਕੋ ਮੁੰਤਕਿਲ ਕਰਕੇ ਰਿਆ ਕੇ ਸਾਥ ਰਖ ਕੇ ਦੇਖਣਾ ਚਾਹਤੇ ਕਿ ਹਮਸੇ ਕਿਆ ਗਲਤੀਆਂ ਹੋਈ ਬਾਦਸ਼ਾਹ ਸਲਾਮਤ ਤੁਸੀਂ ਤੇ ਚੰਗੇ ਬੜੇ ਚਵਲ ਸੋ ਤੁਹਾਨੂੰ ਕੀ ਹੋ ਮੇਰਾ ਮਤਲਬ ਹੈ ਅਜੀਬ ਫੈਸਲਾ ਕਰ ਦਿੱਤਾ ਨੇ ਯਾਨੀ ਤੁਹਾਡੀ ਜਗ੍ਹਾ ਕੋਈ ਹੋਰ ਬਾਦਸ਼ਾਹ ਬਣੇਗਾ ਯਾਨੀ ਕੋਈ ਹੋਰ ਹੱਤਿਆ ਦਾ ਬਾਦਸ਼ਾਹ ਸਲਾਮਤ ਇੱਕ ਵਾਰੀ ਫਿਰ ਗੌਰ ਕਰੋ ਬਾਦਸ਼ਾਹ ਹੁੰਦਾ ਅਕਲ ਤੇ ਆਲਮ ਤੇ ਸਾਡੇ ਪੂਰੇ ਕਾਫਲੇ ਦੇ ਵਿੱਚ ਤੁਹਾਡੇ ਵਰਗਾ ਅਕਲ ਤੇ ਆਲਮ ਤਾਂ ਬੰਦਾ ਹੀ ਕੋਈ ਨਹੀਂ ਫਿਰ ਇਸ ਮਨਸਬ ਤੇ ਕੌਣ ਬਵੇ ਵੋ ਹਮਾਰੀ ਨਜ਼ਰ ਮੈਂ ਹੈ ਉਹ ਖੁਸ਼ ਨਸੀਬ ਕੌਣ ਹੈ ਵੋ ਤੁਮ ਹੋ ਅੱਲਾ ਦਾ ਵਾਸਤੇ ਨੇ ਮੈਨੂੰ ਬਾਦਸ਼ਾਹ ਨਾ ਬਣਾ ਦੇਣਾ ਮੈਂ ਪਹਿਲੇ ਦਿਨ ਹੀ ਫੜਿਆ ਜਾਣ ਵੋ ਕਿਉਂ ਮੈਨੂੰ ਸਿਗਰਟ ਬਣਾਉਣ ਦੀ ਆਦਤ ਹੱਤਿਆ ਦਾ
ਖਾਲੀ ਜਾ ਰਿਆਇਆ ਕੀ ਆਸ ਸੀ ਬਈ ਸਾਡਾ ਬਾਦਸ਼ਾਹ ਚਰਸੀ ਚਰ ਹੱਤਿਆ ਦਾ ਜੀ ਆਲੀ ਜਾ ਜੋ ਹਮ ਕਹਤੇ ਹੈ ਵੋ ਕਰੋ ਬਾਦਸ਼ਾਹ ਸਲਾਮਤ ਖੁਦਾ ਨਾ ਖਾਸਤਾ ਮੈਂ ਤੁਹਾਡੀ ਗੱਲ ਮੰਨ ਵੀ ਜਾਵਾਂ ਨਾ ਮੈਂ ਤੁਹਾਡੇ ਤਰ ਟੁਰਨਾ ਆਵਣਾ ਨਾ ਬਾਦਸ਼ਾਹ ਤਰ੍ਹਾਂ ਬੋਲਣਾ ਆਵਣਾ ਮੈਂ ਪਹਿਲੇ ਦਿਨ ਲਿੱਤਰ ਖਾਤੀ ਖਲੋਤਾ ਇਹ ਤਮਾਮ ਗੁਰ ਹਮ ਤੁਮੇ ਬਤਾਏਂਗੇ ਤੁਹਾਡਾ ਮਤਲਬ ਕੁੱਤੇ ਦੀ ਪੂਛਣ ਸਿੱਧੀ ਹੋ ਸਕਦੀ ਸਿੱਧੀ ਹੱਤਿਆ ਦਾ ਜੀ ਆਲੀ ਜਾ ਆਓ ਹਮਾਰੇ ਸਾਥ ਜੈਸੇ ਹਮ ਚਲਤੇ ਹੈ ਵੈਸੇ ਚਲੋ ਆਕੜ ਕਰ ਹਾਂ ਬਾਦਸ਼ਾਹਾਂ ਚ ਆਕੜ ਹੁੰਦੀ ਹਾਂ ਸ਼ਾਬਾਸ਼ ਸੀਨਾ ਬਾਹਰ ਨਿਕਾਲੋ ਔਰ ਨਿਕਾਲੋ ਔਰ ਨਿਕਾਲੋ ਔਰ ਨਿਕਾਲੋ ਮੈਂ ਕੱਟ ਕੇ ਬਾਹਰ ਰੱਖ ਦੇ ਜਿੰਨਾ ਜ਼ੋਰ ਸੀ ਮੈਂ ਲਾਇਆ ਸ਼ਾਬਾਸ਼ ਡਿੱਗੀ ਉੱਚੀ ਕਰੋ ਮਾਫ ਕਰਨਾ ਡਿੱਗੀ ਉੱਚੀ ਨਹੀਂ ਹੋ ਸਕਦੀ ਉਹ ਕਿਉਂ ਵਿੱਚ ਕਿਸੇ ਦਾ ਟਾਇਰ ਪਿਆ ਹੱਤਿਆ ਦਾ ਚਲੋ ਸ਼ਾਬਾਸ਼ ਆ ਠੀਕ ਹੈ ਕਿ ਹੋਰ ਛਿੱਕ ਕੇ ਰੱਖਾਂ ਠੀਕ ਹੈ ਜੇ ਲੋ ਜੇ ਫੁੱਲ ਹੱਥ ਮੇ ਰੱਖੋ ਹਾਂ ਬਾਦਸ਼ਾਹ ਦੇ ਹੱਥੇ ਫੁੱਲ ਹੁੰਦਾ ਹਾਂ ਆ ਮੈਂ ਕਹਿੰਦਾ ਟੁਰਨਾ ਕਿ ਨਾਲ ਗੱਲ ਵੀ ਕਰਨੀ ਬਾਤ ਵੀ ਕਰਨੀ ਹੈ ਹਾਂ ਨਹੀਂ ਕੱਲਾ ਟੁਰਦਾ ਬੰਦਾ ਬੈੜਾ ਲੱਗਦਾ ਸ਼ਾਬਾਸ਼ ਜੀ ਆ ਲੈ ਜਾ ਕਹੋ ਰਾਧਾ ਰਾਧਾ ਓਏ ਓਏ ਬਾਦਸ਼ਾਹੋਂ ਕੀ ਤਰ੍ਹਾਂ ਕਹਿਣਾ ਹੈ ਰੋਬ ਸੇ ਜੀ ਆ ਲੈ ਜਾ ਰਾਧਾ ਰਾਧਾ ਜੋ ਕਮਾਓਗੀ ਆਧਾ ਆਧਾ ਚਵਲਾ ਇਹ ਨਹੀਂ ਕਹਿਣਾ ਰੋਬ ਸੇ ਮੇਰੇ ਦਿਮਾਗ ਵਿੱਚ ਇੱਕ ਬਲੈਕ ਐਂਡ ਵਾਈਟ ਫਿਲਮ ਆ ਗਈ ਸ਼ਾਬਾਸ਼ ਰਾਧਾ ਰਾਧਾ ਪੂਰਨਮਾਸ਼ੀ ਕੀ ਰਾਤ ਕੋ ਤੁਮ ਕਹਾ ਥੀ ਇਹ ਕਿੱਥੇ ਸੀ ਖੋਤੀ ਦੀ ਬੱਚੀ ਜੇ ਤੁਮਨੇ ਕਹਿਣਾ ਹੈ ਤੁਮਨੇ ਹਾਂ ਰਾਧਾ ਪੂਰਨਮਾਸ਼ੀ ਕੀ ਰਾਤ ਕੋ ਤੁਮ ਕਹਾ ਥੀ ਰਾਧਾ ਪੂਰਨ ਫਾਂਸੀ ਕੀ ਰਾਤ ਕੋ ਕਿਹੜੀ ਫਾਂਸੀ ਆ ਕਿਹੜੀ ਪੂਰਨ ਫਾਂਸੀ ਓਏ ਸੱਸ ਨਾਲ ਤਾਸ਼ ਖੇਡਣ ਵਾਲਿਆ ਪੂਰਨਮਾਸ਼ੀ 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 ਕੀ ਰਾਤ ਕੋ ਤੁਮ ਕਹਾਂ ਥੀ ਜਬ ਲਲਵਾ ਨੇ ਆਤਮ ਹੱਤਿਆ ਕੀ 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 ਹਾ ਉਹ ਚਵਲਾ ਮੈਂ ਵਿੱਚ ਹਾ ਪਾਇਆ ਤੂੰ ਪੱਲਿਓ ਪਾਲੇ ਹਾ ਮੌਕਾ ਚੰਗਾ ਸੀ ਮੈਂ ਕਿਹਾ ਬਹੁਤ ਰਾਧਾ ਸ਼ਾਬਾਸ਼ ਪੂਰਨ ਮਾਸੀ ਕੀ ਰਾਤ ਕੋ ਤੁਮ ਕਹਾਂ ਥੀ ਜਬ ਲਲਵਾ ਨੇ ਆਤਮ ਹੱਤਿਆ ਕੀ ਜਬ ਲਲਵਾ ਨੇ ਆਤਮ ਹੱਤਿਆ ਕੀ ਕਿਆ ਤੁਮ ਗੰਗਾ ਜਲ ਮੇ ਸ਼ਨਾਨ ਕਰ ਰਹੀ ਥੀ ਕਿਆ ਤੁਮ ਗੰਗਾ ਜਲ ਮੇ ਗੰਗਾ ਸ਼ਾਬਾਸ਼ ਮੈਂ ਕਿਉਂ ਖੜਾ ਹੂੰ ਨੰਗਾ ਰਾਧਾ ਰਾਧਾ ਪੂਰਨ ਮਾਸੀ ਕੀ ਰਾਤ ਕੋ ਤੁਮ ਕਹਾਂ ਥੀ ਜਬ ਲਲਵਾ ਨੇ ਆਤਮ ਹੱਤਿਆ ਕੀ ਕਿਆ ਤੁਮ ਗੰਗਾ ਜਲ ਮੇ ਸ਼ਨਾਨ ਕਰ ਰਹੀ ਥੀ ਕਿਆ ਤੁਮਹਾਰੇ ਸਾਥ ਕੋਈ ਅਨਿਆਯ ਹੁਆ ਥਾ ਕਿਆ ਤੁਮਹਾਰੇ ਸਾਥ ਅਨਿਆਇ ਅਨਿਆਇ ਕਿਉਂ ਹੁੰਦਾ ਜੀ ਅਨਿਆਇ ਕਾ ਨਹੀਂ ਪਤਾ ਮੈਂ ਪਹਿਲੀ ਵਾਰੀ ਸੁਣਿਆ ਬਿਲਕੁਲ ਨਹੀਂ ਪਤਾ ਬਿਲਕੁਲ ਪਤਾ ਹੀ ਨਹੀਂ ਅੱਜ ਤੈਨੂੰ ਦੱਸਾਂ ਮੈਨੂੰ ਸਮਝ ਆ ਗਈ ਕਿਆ ਸਮਝ ਆ ਗਈ ਇਹ ਕੋਈ ਬੈੜੀ ਗੱਲ ਨਹੀਂ ਹੋਈ ਰਾਧਾ ਸ਼ਾਬਾਸ਼ ਪੂਰਨਮਾਸ਼ੀ ਕੀ ਰਾਤ ਕੋ ਤੁਮ ਕਹਾਂ ਥੀ ਜਬ ਲਲਵਾ ਨੇ ਆਤਮ ਹੱਤਿਆ ਕੀ ਕਿਆ ਤੁਮ ਗੰਗਾ ਜਲ ਮੇ ਸ਼ਨਾਨ ਕਰ ਰਹੀ ਥੀ ਕਿਆ ਤੁਮਹਾਰੇ ਸਾਥ ਕੋਈ ਗੰਦੀ ਗੱਲ ਗੰਦੀ ਮੈਨੂੰ ਸਮਝ ਆ ਗਈ ਬਾਦਸ਼ਾਹ ਸਲਾਮਤ ਬੜਾ ਔਖਾ ਹੈ ਕੋਈ ਹੋਰ ਦੱਸੋ ਟਿਕਟ ਲੈ ਲਈ ਖੰਘ ਦਾ ਸੀਰਪ ਲਵੇ ਆ ਬਿਰਾ ਹੱਤਿਆ ਦਾ ਜੀ ਆ ਲੈ ਜਾ ਰਿਆਇਆ ਕੇ ਸਾਥ ਇਸ ਕਿਸਮ ਕੀ ਗੁਫਤਗੂ ਨਹੀਂ ਕਰਤੇ ਮਾਫ਼ ਕਰ ਦੇਣਾ ਲੈ ਜਾ ਔਰ ਕਹੋ ਬਾ ਖੁਦਾ ਬਾ ਖੁਦਾ ਸ਼ਾਬਾਸ਼ ਜ਼ਰਾ ਕਿਲ ਕੇ ਬਾ ਖੁਦਾ ਹਮ ਮੁਹੱਬਤ ਕੇ ਦੁਸ਼ਮਨ ਨਹੀਂ ਆਪਣੇ ਅਸੂਲੋਂ ਕੇ ਗੁਲਾਮ ਹੈ ਬਾ ਖੁਦਾ ਸ਼ਾਬਾਸ਼ ਹਮ ਮੁਹੱਬਤ ਕੇ ਦੁਸ਼ਮਨ ਨਹੀਂ ਆਪਣੇ ਗੁਲਾਮੋਂ ਕੇ ਅਸੂਲ ਹੈ ਗੁਲਾਮੋਂ ਕੇ ਗੁਲਾਮ ਹੈ ਅਸੂਲੋਂ ਕੇ ਨਵਾਬ ਹੈ ਗੁਲਾਮੋਂ ਕੇ ਬਾ ਖੁਦਾ
محبت کا دشمن نہیں اپنے اصولوں کے خلاف خدا ہم محبت کے دشمن نہیں کون ہے رنا یار کون یار پہن کون ہے یار نہ ڈرا یار آ نہیں ایویں کیتا اچھا میں چیک کیتا میں کہ بادشاہ ڈرتے تے نہیں ہم نہیں ڈرتے ہاں نہیں بادشاہ دلیر ہوندے نے ہاں با خدا شاباش ہم محبت کے دشمن نہیں اللہ دی قسم یار کون یار کون اچھا میں تینوں ڈرا رہا تے تو مینوں اس تو پہلے کہ سان کوئی دیکھ لے اتنی نکل چلی کیوں میں بادشاہ کو نہیں ہوں ہم مداب بجا لاتے ہیں بادشاہ سلامت میرا خیال ہے انہوں پتہ نہیں چلو کڑی چوڑا ہی مارو چوڑا ہی بندی اداب بجا لاتی ہے بادشاہ سلامت ہم ڈھول بجا لاتے ہیں کیا ہے گستاخ لڑکی کون ہو تم کس لیے آئی ہو ہم رکاسا ہیں اور شاہی محل میں رکاسا بھرتی ہونے کے لیے آئے ہیں یہ محل ریلوے اسٹیشن نہیں تھے بھرتی ہونا ہی ہے تینوں یہ بھی نہیں پتا بادشاہ سلامت کے سامنے کس طرح آئی آپ ہم سے کیسی باتیں کر رہے ہیں بادشاہ سلامت بادشاہ سلامت سے کیسی باتیں کی جاتی ہیں کیسے سلام کیا جاتا ہے تمہیں یہ بھی معلوم نہیں تھوڑی سی صحت کے ساتھ اتنی اتنی بڑی باتیں کرتی ہو جاؤ سامنے ہم تمہاری ٹرائی لیں گے تم یہ سمجھو کہ بادشاہ سلامت کے سامنے تم نے آنا ہے بتاؤ کیسے آؤ گی بہت اچھے اینی فاندا پر سکو اچھے آئے ذرا کھول ڈول کے آنا ہے تم ہی رکاسا ہے کھول ڈول ہاں تم کو معمولی عورت نہیں نا کھول ڈول کے کھول ڈول کے آنا آہا آپ پکا کلچے آنا انڈے آ جائے تینوں بادشاہ کے سامنے بھی نہیں آنا ہوتا بادشاہ سلامت آپ کر کے بتائیں نا ہیں بس اینا کا کام بھی نہیں ہوتا تاٹے کلو اے دے صرف اینا جا کام اے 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 اوئی آئی آئے اوئی تا اینا کی تین باری تو ہمیں بادشاہ نے کاپی کٹ لینی آپ ہمیں بادشاہ نہیں خاص آپ لگ رہے ہیں اے جیڑا بھی ہوندہ میری قوم نو کیوں میں پھاڑ لندہ ہے یار برحال ہم تمہارا انٹرویو لیں گے ضرور ہم آپ کو رقص کر کے ضرور دکھائیں گے بادشاہ سلامت لیکن اس سے پہلے ہم آپ سے ایک ضروری بات کرنا چاہتے ہیں میرے نا لیکن اکیلے میں اکیلے میں جی جلدی آ جا میں کدھرے اصل نہ آ جائے کدھرے جلدی جلدی مشیر خاص ہے مشیر خاص کو پیش کیا جائے مشیر خاص مینو آڈر لانا ہے پہلے میں کہندا سا نا عادت مڑ ہولی ہولی جاندی مینو کہنا ہے شاہی مشیر کو پیش کیا جائے شاہی مشیر حاضر ہو یہ لگتا ہے ہاتھی پانی پین دیا بادشاہ ہاتھ نہیں ملان دے کہ میں انہوں بادشاہ بنایا میں نے کو پتا کس کتے دے پتر نے انہوں بادشاہ بنایا اس اوتری ماں دے فائنل بچے نے انہوں بادشاہ بنایا ہوش کیا رہا ہے کس خنزیر خاندان دے بچے نے انہوں بادشاہ بنایا میں بنایا بادشاہ میں لعنت پانا اُدے منہ تے مینو بادشاہ چڑھ گئے
بندے بلاؤ تے فیصلے کری اتنے کے لیے ہیلو اتنے جوا نہیں ہونا اتنے بیٹھو میں چڑھنا میں اتنے چڑھنا سی اتنا خطے چڑھ رہے ہیں کہ گٹی لٹ رہے ہیں تو میں نے کی پتا بادشاہ کی میں چڑھ دے تو کدی بادشاہ چڑھتا نہیں ویکیا ہم آپ کو بتاتے ہیں کہ کیسے بادشاہ چلتے ہیں کیا کرتے ہیں یہاں کسی کو یہ نہیں پتا چلے کہ تم بادشاہ نہیں ہو جی علی جا پورے روب کے ساتھ جیسے میں کرتا ہوں میرے ساتھ کرو جی علی اوکے سیانے بندے دی گل سیکھنی چاہیے ہاں نہیں ایک تو سیکھنی چاہیے سیانے بندے دی ایک گل کیوں سیکھے گا کوئی ایک بھی سیکھو تو بڑی گل ہے ہاں حد ادب ہاں اگین جی ہاں حد ادب بالکل ٹھیک ہے تین روکیا نہیں ہے یاسر عرفات دے جنازے دے جیباں کٹن والے ہاں علی جان میں سمجھ آ گئی ہاں تے او سکھے نا سکھ رہا ہاں حد ادب ہم ہیں جو جلال کے بادشاہ لیٹ اس لیٹ اس کی دس ماسی پٹھی والی دا پتر ہے تے جاہو جلال اے بادشاہ اس طرح کہندے نے سکھاندا پیا حد ادب ہم جو جلال کے بادشاہ ہیں پہلی تاڑی یہ شاہی محل ہے دوسری تاڑی ہولی ہولی سمجھ آ گئی شاباش تیری ماں دی قبر سی یہ دعا تے انج مانگ رہے جی میں بڑی نیک اور سی لے نیک سی بڑی نیک سی اودی قبر چوں کنگرو برآمد ہوئے سن میں سمجھے میری وکالت کرن ٹر رہے حد ادب شاباش ہم جو جلال کے بادشاہ ہیں پہلی تاڑی یہ شاہی محل ہے دوسری تاڑی او اللہ دی قسم میں نسن لگا سا اللہ دی قسم میں پیچھوں لت مارن لگا سا حد ادب ہم جو جلال کے بادشاہ ہیں پہلی تھاڑی ہوتی یہ شاہی محل ہے دوسری تھاڑی ایتھے ہولی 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 شاباش یہ شاہی محل ہے ہم جو جلال کے بادشاہ ہیں اوئے ایتھے بیٹھ کے لتا تھلے رکھنی ہے یہ شاہی محل ہے ہم جو جلال کے بادشاہ ہیں کھوتی تے بچے ایتھے بیٹھ کے لتا تھلے نہیں لگدی ایتھے بیٹھ کے لتا ایتھے رکھ رہی ہے تے پہلے تے سنو سی حد ادب ہم جو جلال کے بادشاہ ہیں مان سنگھ مان سنگھ نہیں بشیر جویا جویا بھائی اب مان سنگھ نال ذرا رو بندا ہے نہیں نہیں جویا حد ادب یہ شاہی محل ہے میں سمجھ آ گئی کدھر ہے میں نرس کے سگریٹاں لایا اوئے یار تو بھی یہ او تو بادشاہ سمجھا یا رہی ادھر آ جا اوئے نالے پونی دے منہ والے آ او تو اے سلطنت دا بادشاہ ہے بادشاہ اے بادشاہ نہ اعظم تو بڑا ہوندا اوے تو مغلیہ دور چے ناظم نہیں ہوندے آمین سمجھا رہی یار میری گل سن تو ایتھے بادشاہ ہے ایتھے تیرے 2000 ہاتھی 2000 تیرے غلام
2000 तेरे जाती घोड़े ने आ जड़े तेरे उत्तों नगाए जाने मजे मजे यार 2000 घोड़े 2000 घोड़े पीछे टांगे ना पा ली ला केड़े टांगे यार 5 रुपए सवारी भी होते 8 सवारी 8 5 40 2000 ना जरब तो थे और नहीं कहना नहीं कहना 2 मिनट में मैं सिकटा लेके आ जाऊंगा पर यार इथे तेरे 2000 गुलाम ने तू जिस गुलाम नु ऑर्डर देगा तेरा हुक्म मन्ने अल्लाह दी कसम है मैं जिस नु भी ऑर्डर दे जिस नु भी ऑर्डर दे जिस नु मर्जी हद अदाब ये शाही महल है मैं अपने आप नु ऑर्डर देना कि सिकटा लेके ਮੈਂ ਉੱਤੇ ਬਹਿ ਗਿਆ ਮੈਨੂੰ ਕਿਸੇ ਪੁੱਛਣਾ ਨਹੀਂ ਤੈਨੂੰ ਬਾਅਦ ਚ ਯਾਰ ਹਮੇਸ਼ਾ ਜ਼ਲਾਲਤ ਹੋਈ ਲੈ ਮੈਂ ਤੈਨੂੰ ਸੁਣਦਾ ਜੋਈ ਐਨ ਸੀਟਾ ਲਿਆ ਦੇ ਤਖਤ ਥੱਲੇ ਨਾ ਉਤਰੇ ਕੀ ਓਏ ਮੇਰੇ ਲੈ ਦੀ ਕਦੇ ਉਸ ਤਰ੍ਹਾਂ ਗੱਲ ਕਰ ਲੈ ਯਾਰ ਜ਼ਲਾਲ ਕਦੇ ਮੇਰੇ ਯਾਰ ਮੇਰੇ ਪੈਸੇ ਡਿੱਗੇ ਨੇ ਓ ਯਾਰ ਮੇਰੇ ਲੈ ਮੈਂ ਤੋਂ ਨਸ ਗਿਆ ਮੇਰੇ ਪੈਸੇ ਡਿੱਗੇ ਸਨ ਓ ਯਾਰ ਮੇਰੇ ਅੱਲਾ ਦੀ ਕਦੇ ਮੈਂ ਤੋਂ ਨਿਕਲੇ ਯਾਰ ਯਾਰ ਬਾਸ਼ਾ ਮੈਂ ਕਰ ਕਿਦਾਂ ਤੋਂ ਬਣ ਯਾਰ ਮੈਂ ਝੂਠ ਜੋਈ ਅਗਰ ਮੈਂ ਝੂਠ ਬੋਲਾ ਤੇਰਾ ਮਰੇ ਦਾ ਮੂੰਹ ਵੇਖ ਓਏ नुकर जुड़ गई ना मेरा ते मैं मुड़ घटा बादशाह क्यों बादशाह ते 10 रुपये का यकीन नहीं की हद से अदाब दस तो सही यार हम जाओ जलाल के बादशाह हैं ये शाही महल है मान सिंह जो ये भाई यार गाल सुन खुदा ना खास यार तू कौन है मैं बादशाह तो उत्ते मर जिथे बादशाह ने इथे मर नहीं ये कोई खुदा ना खास तो कोई फरियादी आ गया अल्लाह ना करे अल्लाह ना ये कोई आ गया तो मैंने किवें पता लगेगा मैं फैसला सही किया कि गलत ये हम बताते हैं जब कोई फरियादी आके फैसला करना है जब हम ऐसे करें तो इसका मतलब कि फैसला शुरू किया जाए ठीक जब ऐसे करें तो इसका मतलब है कि फैसले को कुछ लंबा किया जाए ठीक है जब ऐसे करें तो फैसला कर दिया जाए ऐसे ना करना क्यों मतलब दरबारी लोटे लाके तोड़ न आयो कोई नहीं तू उस दिन दरबार च नेपी ला के आ जी ये शाही महल है ओ साले पता मेनू ओ मैं क्या मैं ना भूल जाऊं ये शाही महल है यार कुछ नहीं होया बाहर कोई रौला हो गया ओ यार कोई नहीं रौला ए दरबार दे जदों टल वजदा इहदा मतलब है कि कोई फरियादी आया ते पहले दसना सी मैं समझे चापा पै गया ये शाही महल है बाहर वेख कौन है यार ओ बाहर तो फरियादी है अब मैं के नाल ही रहनी ओ यार नाल ही है अहीं ठीक है किले नहीं की गल है ओए आलम बना और जिले निकल ले और जिल्लू बाहर जुकात देने वाले आए ने यार बादशाह तो अपनी जगह से साडा खानदान लेंदा यार तू बादशाह जकात देते हैं लेते नहीं हद्दे अदाब बादशाह ज़कात लेते हैं देते नहीं नहीं बादशाह देते हैं लेते नहीं ओ बादशाह होर होंगे ए होर बादशाह ज़कात लेते हैं देते नहीं बादशाह ज़कात देते हैं लेते नहीं बादशाह लेते देते रहते हैं आप दो में घर रखे ने मैं ये शाही महल है मान सिंह जो ये भाई शाही इंचार्ज को पेश किया जाए शाही इंचार्ज हाजिर हो और चले और तू नहीं कहना जी आलम हत्यादत जिले इलाही आलम पना तखते बैठे ने ते तेरे हाथ से अरे की बकवास आलम बना मेरे मुंह से बांदर बद्दा
आलम बड़ा उतों खलो के वेखी ना ते तेरे नाल बड़ा आसान थी हद्दे अदब लगदा तखते काम बैठा है ये शाही महल है ये इंसान दा पुत्र बनी ओए हद्दे अदब ओए बंदा बना है हम जाओ जलाल के बादशाह है ये शाही महल है हम जाओ जलाल के बादशाह है ये शाही महल है हम जाओ आया गांव के दसो ओए बादशाह पुत्र बन ये शाही महल है को कोई दसो भी हम जाओ जलाल के बादशाह हैं मान सिंह जो ये भाई भाई यार बादशाह सलामत है यार हद्दे अदब क्या मसला है तुम्हारा ये तो मोचिया ना मुंडा है यार मोची होवे ना होवे बादशाह बादशाह होंदा इंसान दा उतर बन अच्छा जी आलम पनाह शाही रका साहब की खिदमत में हाजिर होना चाहती है शाही रका साहब को पेश किया जाए तैनु मैं पेश करना वाला ओए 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 दे अदा ओए ओए मेरी गल सुन मेरी गल सुन ओए बादशाह सुन मेरी गल यार तुम बिराए यार बादशाह यार ओए तू ना रे ओ तेरी मेहरबानी मान बादशाह सुन एक मिनट ओ बादशाह यार तू बिराए यार ओ ना तू बिराए बादशाह दे गल मैं तैनु के ओए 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 ना कर बेचारा बादशाह ना ना अब बादशाह नु नहीं मारी दा बदवा लगदी ओ बंदा उंज कह दंदा बुला लिया पेश करन दा ए ये शाही महल है यहां लितर बोला ना किया जाए शाही रकासा को नु लेके आ ओ तो किया भी फड़ा हम जाओ जलाल के बादशाह हैं दो तकिए होने चाहिए ने इस तरह बोरियां फड़ाई दी ने मैं बादशाह के पांडी हैं शाही रकासा को नून ले के आ जिले नहीं की गल है जिले नहीं अपना नाक दियो की करना है मैं शीशा कटना है मेरा मतलब है मेरा नाक हीरे दा नहीं मंडी दा शाही रकासा हाजिर हो हम अदा बजा लाते हैं बादशाह सलामत ये अंदर ही बजाना सी ये शाही महल है इतने बजाना बजाऊ बजाऊ जिले इलाही की गल है ऐ कुड़ी नू वेख के भैड़े भैड़े ख्याल आन डए ने हद्दे अदब ये शाही महल है अंदर जगह बनी हुई शाही रकासा हो जी बादशाह सलामत रकासा ही है होर तेनु ट्यूशन पढ़ाउणा ही है हद्दे अदब आलम बना उन्हें तो तुसी तीर फड़ाया इन बंदियां दा लताड़ा करन लई बुलाया आज ओ चलो ओ बाहर तेनु ढोला वाले बुलाउंदे कहंदे साडा कुर्ता पा के आ गया हद्दे अदब ए कौन है ये हमारा शाही मशीर है शाही मशीर बादशाह दा मैं पार्टनर है इथे दरबार च पार्टनर पार्टनर की मतलब है शाही दरबार है के किराने दी दुकान चवल जाई ना पार्टनर जिवें तू सवेरे 9 बजे आके ते दरबार दा शटर च आया ये शाही महल है तू आप दसे सी ये शाही रकासा इसे हमारी कनीज होगी ले जाओ इसे और शाही लिबास पहना के शाही मुअल्लिम हां शाही महल शाही महल घुमा फरा के गल कर शाही महल शाही महल शाबाश यह इसे हमारी कनीज होगी ले जाओ इसे और शाही लिबास पहना के तेनू लेके आ चलो आगे लगो यारे की चवल बुना कर रहे हैं दरबार ते मंगा फिर रोटी लो ला एक किलो यार इस चवल बुने दा रोटी ना की तल हां ते भूखे ढेड फैसले करिए लाल किधर प्राइमरी स्कूल तो नहीं आ यार ए दरबार ए दे जदों टल बजदा है दा मतलब है कि कोई फरियादी आया है बहुत अच्छे उथे पीरियड लगा होवे तो बंदा बजाई गलती होई पता कर यार वेख यार कौन है गल सुन
باہر ہوئی ترکھا دینی بادشاہ یار لوگوں کی فریاد سننی ہے کی صاحب گھر کوئی نہیں یار صاحب گھر کوئی نہیں جلے لائی کی گل ہے اپنا جوڑا ہے لیا اگے پیچھے رکھ کے چھک دیں گے اور سکھتاں دا جوڑا نہیں آشکاں دا جوڑا آشکاں دا جوڑا ساڈے گھر کی لین آیا ہیر تے رانجا آئے نے وہ جڑے فلم وچ کام کردے نے نہیں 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 اصلی عاشق ہیر رانجا پر انگا فکرا رانجے نو ہیر نو لایا ہیر کو پیش کیا جائے ہیر حاضر ہو ہیرے کی گل ہے ویرے آجو ادھر کچھ نہیں ہویا آجو میں کہ آرام آیا کہ ایک کیپسول ہو رہا ہے ہیرے بادشاہ دی ہم شیرے میں کیا سانو دسے نہیں بڑی ورائٹی رکھی ہے حد ادب اچھا کیا لینے آئی ہو یہاں بادشاہ سلامت دعائی ہے دعائی ہے دعائی ہے میرے کو کس گل دی دوائی میں بادشاہ کے حکیم یعنی ہوش ہے کہ نہیں بار بول دوائی یار اوے عقل کر یار اوے جدوں کوئی فریادی آندا ہے اوہی آ کے کہندا ہے دعائی ہے دعائی ہے دعائی ہے یہ لڑکی کس نے منگائی ہے یہ بشیر جوئیا کے گھر سے آئی ہے ہیلو کیا ہے کیا ہے تو گئی ہے میں چنگی بھلی باہر شکر گندی ویچ دیا یار کی یار دربار دے یہ مذاق نہیں کری تھا یار ہد ہو گئی یار ایڈی ودیا تے نوکری دتی چل خیر ہے تیرے واسطے پٹھا کی تے سیدھا کی کیا کہنا چاہتی ہو بادشاہ سلامت میں رانجے دے تو بڑی تنگا رانجے کے ہاتھ کٹوا دیے جائیں بہت اچھے آخری فیصلہ پہلے کر دیتے کیا کہتا ہے تمہیں رانجا بادشاہ سلامت رانجا مینوں کہندے کہ میں کار بہ کے آرام کرنا ہے تو تو باہر جا کے کما کے لے ہمیں چنگی لگنی ہے کمانے دسو اے کون ہے کمرشل رانجا نالے بادشاہ سلاما رانجا مینو کہندے کہ باہر جا کے چنگچی چلا چنگچی چنگچی نہیں چلانی کیوں بندہ ود بانا پیندا ہے ادھے ادب اور کیا کہتا ہے تمہیں رانجا مینو کہندے پشتو فلماں چ کام کر میں ماڈلنگ کرنا چاہنی ہائی سٹینڈرڈ دی ماڈلنگ ذلے لاہی کی گل ہے رانجا مینو کرپٹ لگدا ہے ہم آہستہ آہستہ پہنچ رہے ہیں نالے بادشاہ سلامت رانجا مینوں کہندا ہے کہ ادھی رات نوں مینوں لک لک کے ملیا کر اللہ دی قسم ہے اللہ ہلو میں تیرے منہ تے تیرا منہ کنڈ مارنا حد ادب مان سنگھ جو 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 یہ بھائی رانجے کو پیش کیا جائے رانجا حاضر ہو انصاف کرو بادشاہ سلامت انصاف کرو میرے کو انصاف منگن رہے ہیں میں تیرا پیو ہوں کیوں بادشاہ تے میرا مشورہ دے رہے ہیں میں تیرا پیو ہوں دس ہے گا تے مینوں پوچھن دے میں تہاڈا دوہاں دا پیو ہوں حد ادب اپنی واری وچ حد ادب پالیا کر رانجے جی بادشاہ سلامت رانجے مجی میں چیک کیتا میں کہ ایک نمبر کے دو نمبر رانجے جی بادشاہ سلامت ہیر نے تمہاری شکایت کی ہے کیا تمہیں بھی ہیر سے کوئی شکایت ہے بادشاہ سلامت میں ہیر اتھوں بڑا تنگ ہاں ہویا کیے بادشاہ سلامت ہیر منو چوری چ کیوں دی تھاں گریس پا کے دندی کیوں لانی ہے گریس ہاں کیوں گریس لگاتی ہو بادشاہ سلامت رانجا پھس پھس کے چلدا ہے اس گل دا تینوں کیویں پتہ ہے میں بادشاہ سلامت رانجا جھوٹ بول دے تیرا مطلب ہے بادشاہ سلامت دی تار کو تینوں شارٹ کر دی رانجے جی بادشاہ سلامت اور کیا شکایت ہے تمہیں بادشاہ سلامت گریس نہیں ملدی تو مٹیا تیل پا دندی ہے تے تو ایڈا معصوم کھاتی جانا ہے اکھوتی دے اکھ یہ شاہی محل ہے مان سنگھ جو یہ بھائی رانجے کو قید کر لیا جائے
ਰਹਿਮ ਨਹੀਂ ਕਰਦਾ, ਮੈਂ ਬੜਾ ਖੋਤੀ ਦਾ ਬੱਚਾ। ਰਹਿਮ ਕਰੋ ਬਾਦਸ਼ਾਹ ਸਲਾਮਤ, ਰਹਿਮ ਕਰੋ। ਓਏ ਰਹਿਮ ਨਹੀਂ ਕਰਦਾ ਬੜਾ ਕੁੱਤੇ ਦਾ ਪੁੱਤਰ ਜਾ। ਹੱਦੇ ਆ ਨਾ ਬਾਦਸ਼ਾਹ ਸਲਾਮਤ। ਕੀ ਗੱਲ ਏ? ਮੇਰੇ ਲਈ ਕੀ ਹੁਕਮ ਏ? ਦੱਸਣੇ ਆ ਤੂੰ ਕਿਧਰੇ ਜਾਣਾ? ਇਹ ਸ਼ਾਹੀ ਮਹਿਲ ਹੈ, ਸ਼ਾਹੀ ਇੰਚਾਰਜ ਕੋ ਪੇਸ਼ ਕੀਤਾ ਜਾਏ। ਸ਼ਾਹੀ ਇੰਚਾਰਜ ਹਾਜ਼ਰ ਹੋ। ਇਹ ਹੀਰ ਵੀ ਆਜ ਹਮਾਰੀ ਕਨੀਜ਼ ਹੋਗੀ, ਲੈ ਜਾਓ ਇਸੇ ਔਰ ਸ਼ਾਹੀ ਲਿਬਾਸ ਪਹਿਨਾ ਕੇ। ਅਗਲੀ ਗੱਲ ਤੈਨੂੰ ਪਤਾ ਹੈ? ਸ਼ਾਹੀ ਮਹਿਲ ਹੈ, ਇੱਥੇ ਮਜ਼ਾਹੀਆ ਗੱਲਾਂ ਨਾ ਕਰੋ। ਤੇਰੀ ਖੈਰ ਹੋ ਜਾ, ਅਸੀਂ ਮਜ਼ਾਹੀਆ ਗੱਲਾਂ ਕਰ, ਤੂੰ ਜੁਮਾ ਕਰਾਉਣ ਡਿਆ? ਲੈ ਜਾਓ ਇਸੇ। ਮੈਂ ਨਹੀਂ ਜਾਣਾ ਇਹਦੇ ਨਾਲ। ਬਾਦਸ਼ਾਹ ਸਲਾਮਤ ਨੇ ਉਸਕੇ ਸਾਥ ਜ਼ੁਬਾਨ ਕੀ ਹੈ, ਤੁਮੇ ਜਾਣਾ ਹੋਗਾ। ਹੈਲੋ ਓ ਭਾਈ, ਬਾਦਸ਼ਾਹ ਸਲਾਮਤ, ਮੈਂ ਤੇ ਨਾਲ ਨਹੀਂ ਜਾਣਾ। ਜਾ ਨਹੀਂ ਜਾਣਾ? ਮੈਂ ਨਹੀਂ ਜਾਣਾ। ਮੈਂ ਤੇ ਬਾਦਸ਼ਾਹ ਘਬਰਾ ਨਾ ਤੂੰ। ਔਰ ਮੈਂ ਉਹਦੀਆਂ ਹੀਰਾਂ ਬੜੀਆਂ ਲੈ ਕੇ ਗਿਆ ਯਾਰ। ਆਹ ਬੜੀਆਂ ਲੱਗਿਆ ਜੀ, ਸਵੇਰੇ 5 ਵਜੇ ਰਕਸ਼ਾ ਤੇ ਜਾਂਦਾ ਤੇ ਲੈ ਜਾਂਦਾ। ਮੈਂ ਨੀ ਲੈ ਕੇ ਗਿਆ, ਭਾਵੇਂ ਰਕਸ਼ੇ ਨੂੰ ਪੁੱਛ ਲਓ। ਦੱਸ ਜੀ ਮੇਰੇ ਚ ਕਿਹੜਾ ਰਕਸ਼ਾ? ਹੁਣ ਦੱਸ ਨਾ, ਮੈਂ ਲੈ ਕੇ ਜਾਣਾ। ਚੱਲ ਨੀ ਅੱਗੇ ਲੱਗ। ਕੀ ਚੌਲ ਬਣਾ ਯਾਰ? ਤੇ ਮੰਗਾ ਫਿਰ ਰੋਟੀ। ਰੋਟੀ ਨਾ ਕੀਤਾ ਲੱਗੇ, ਰੋਟੀ ਪਾਣੀ ਤੋਂ ਬਗੈਰ ਫੈਸਲੇ ਕੀਤੀ ਜਾਈ। ਯਾਰ ਮੈਂ ਤੈਨੂੰ ਕਹਿ ਰਿਹਾ, ਮੈਂ ਤੈਨੂੰ ਇੱਥੋਂ ਉਤਾਰ ਦਿਆਂ ਤੇ ਲਾ ਦੇ, ਮੈਂ ਨਸ ਕੇ ਰੋਟੀ ਖਾਵਾਂਗਾ। ਖਾਣਾ ਲੈ ਕੇ ਆਓ ਹਮਾਰੇ ਲਈ। ਬਾਦਸ਼ਾਹ ਸਲਾਮਤ, ਖਾਣੇ ਮੇਂ ਅਭੀ 2 ਘੰਟੇ ਹੈ। ਸਾਡੇ ਚਲੀ ਸਮੇਂ ਤੇ ਲੈ ਆਵੀਂ। ਕਿਆ ਕਿਆ ਪਕਾਣਾ ਜਾਣਦੀ ਹੋ? ਜੀ ਸ਼ਾਹੀ ਬਿਰਿਆਨੀ, ਸ਼ਾਹੀ ਕੋਰਮਾ, ਬੇਵਾ ਸ਼ਾਹੀ ਕੋਫਤੇ, ਤੋਬਾ ਸ਼ਾਹੀ ਮੁਰਗ ਛੋਲੇ। ਆਮ ਡਿਸ਼ਾਂ ਨੇ ਸਿਰਫ ਤੂੰ ਪਿੱਛੇ ਸ਼ਾਹੀ ਲਾਇਆ। ਸਾਡੇ ਨਾਲ ਚਲਾਕੀ ਨਾ ਕਰ, ਜਾ ਬੜੇ ਬੜੇ ਜਾ ਕੇ ਰੋਟੀ ਖਾਣਾ ਲੈ ਕੇ ਆਓ। ਬਾਦਸ਼ਾਹ ਸਲਾਮਤ ਕੇ ਮੂੰਹ ਕੇ ਮੁਤਾਬਿਕ ਕੁਛ ਸਬਜ਼ੀਆਂ ਵੀ ਮੰਗਵਾਈ ਹੈ ਮੈਨੇ। ਕੌਣ ਸੀ ਲਾਈ ਹੋ? ਆ ਜੀ ਲੰਮੇ ਕਰੇਲੇ, ਪਰਫੈਕਟ। ਲੰਮੇ ਬਤਾਊਂ, ਪਰਫੈਕਟ। ਲੰਮੀ ਭਿੰਡੀਆਂ, ਹੱਤਿਆ ਦਾ। ਬਾਦਸ਼ਾਹ ਸਲਾਮਤ ਕੇ ਸਾਹਮਣੇ ਭਿੰਡੀ ਕਾ ਨਾਮ ਨਹੀਂ ਲੈਣਾ। ਕਿਉਂ? ਯੇ ਇੱਕ ਵਾਕਿਆ ਹੈ। ਦਿਲ ਤੇ ਕਰਦਾ ਹੈ ਦੱਸਾਂ ਕਿਉਂ, ਪਰ ਇਹ ਸ਼ਾਹੀ ਮਹਿਲ ਹੈ। ਜਾਓ ਜਾ ਕੇ ਹਮਾਰੇ ਲਈ ਖਾਣਾ ਤਿਆਰ ਕਰੋ। ਜੋ ਹੁਕਮ ਬਾਦਸ਼ਾਹ ਸਲਾਮਤ। ਬਾਦਸ਼ਾਹ ਸਲਾਮਤ ਕੇ ਲਈ 6-6 ਖਾਣੇ ਤਿਆਰ ਕਰੋ। ਬਿਹਤਰ ਜਨਾਬ। ਜਾ ਬੜ ਬੜ ਮੇਰੀ ਫੁੱਲਾਂ ਵਾਲੀ ਕੁੜਤੀ ਹੋਈ ਵੱਖੀਆਂ ਤੋਂ ਤੰਗ ਵੇ, ਗੋਰੇ ਪਿੰਡੇ ਨਾਲ ਢੋਲਾ ਕਰ ਹਰ ਵੇਲੇ ਜੰਗ ਵੇ। ਮੇਰੀ ਫੁੱਲਾਂ ਵਾਲੀ ਕੁੜਤੀ ਤੂੰ ਕਿੱਧਰ ਹੈ? ਫੁੱਲਾਂ ਨੂੰ ਪਾਣੀ ਦੇਣ ਚੱਲਿਆ। ਵੇਖ ਯਾਰ ਕੌਣ ਹੈ, ਗੱਲ ਸੁਣ। ਗੰਦੀਆਂ ਗਾਲਾਂ ਕੱਢੀ ਯਾਰ। ਦਰਬਾਰ ਏ, ਚੰਗਾ ਦਰਬਾਰ ਏ ਯਾਰ। 2 ਮਿੰਟ ਬਾਅਦ ਟੌਂ ਸਿੱਲੇ ਲਾਹੀ। ਕੀ ਗੱਲ ਏ? ਬਾਹਰ ਮਿੱਠੇ ਚੌਲ ਵੰਡੀ ਦੇ ਨੇ। ਸ਼ਾਹੀ ਮਹਿਲ ਹੈ, ਸਾਡੇ ਨਾਲ ਕੋਈ ਖਾਵਣ ਪੀਵਣ ਦਾ ਮਜ਼ਾਕ ਨਾ ਕਰੇ। ਅੰਮਾ ਜੀ ਮੁਸਲਮਾਨ, ਅੱਬਾ ਇਹਦਾ ਸ਼ਾਹੀ ਹੈ। ਹੱਦ ਆ ਨਾ। ਬਾਦਸ਼ਾਹ ਸਲਾਮਤ,
मेरी कड़ी चोरी हो गई है। क्या कह रहे हो? कड़ी चोरी हो गई है। क्या कीमत थी उस घड़ी की? बड़ी कीमती सी। क्या कीमत थी उसकी? 3000 दिनार। मैनू लम्या पा के लित्र मारो। वो क्यों? मैं 90 रुपये दी बेच आया। यार मैं तेन दे देंगा मेहरबानी। यार मैं नया देना तेन, मैं तेन दे दिया। ओ किथों देगा? मैं किसी होर दी चाह के उन्हें दे दिया। हम तुम्हारी जुर्रत और बहादुरी पर बड़े हैरान हैं। आ एक मिनट ठहरी, ये आप बोलना कि पिछला रेस दें दई जिले राही की गल है? मेरे ना गल करो, अपने पहनोई नु ना छेड़ो। हम तुम्हें इनाम देना चाहते हैं। शुक्रिया मान सिंह। जो जो या भाई, इसे कैद कर लिया जाए। रहम बादशाह सलामत। रहम रहम बादशाह सलामत। मैं नहीं करता, मैं बड़े खोती का बच्चा। बादशाह सलामत। रहम रहम बादशाह सलामत। दिस इज द आउटरीच सर। धक्का दे सुनो भाई जबर, ये शाही महल है। हाँ कोई शाही महल नहीं यार। आके अंदर रह गया मैं। जनता अंदर मारना चाहिए यार। रोटी पानी है कोई नहीं। हाँ 2 मिनट बाद टोन संगी साढ़े दिमाग से लाई है तू। हर बंदे ने साढ़े घर वेख ले जेड़ा लंग दे टोन वेख गया। कौन है पर मुंह करा के पीछे सूआ मारी दादा नाम मान यार। रोटी है कोई नहीं। टंग ले लाही की गल है? जोड़ा हो रहा है ओदे नाला पा के अंदर टंग दे मैं पालांगा। ओए आशिका का जोड़ा है। कौन लोग हैं? लेला मजनू। हेलो इत्ते उन जानवर भी आवन लग पे? ओ नहीं जनाब, इंसान ने। लेला मजनू। ओए इंसान ने यार, वो कह रहे हैं लैला मजनू। मजनू को पेश किया जाए। मजनू हाजिर हो। अस्सलामु अलैकुम या बादशाह सलामत अली खान। नवी आइटम आ गई। वो ये तो सानू पिछू ही जानदा। क्या हुक्म है हमारे लिए? जान की अमान पाऊं तो क्या लेने आए हो यहाँ? बिल्कुल। क्या हुआ? वो कहता है तस्वीर कतिल लमिनी इल्ला इंसतान। हाँ जी, वो कहता है कि आज मैं बड़ी खुशकी जी रोटी खाती है, अंदर कोई तिल का तिल लमिनी करो इंतजाम। नाम नाम यह बादशाह सलामत अली खान। हाजा तिल कतिल मिन्नी इल्ला इंसतान। ओ हो हुन मैं समझया। समझ आ यार तू। ओ की जानदा है? हाजा तिल कतिल मिन्नी इल्ला इंसतान। हां जी कहता मैं अच्छा تدم والدا تدل من الموتل متدم والدا هذا ككم والدا ككلي من الموتل متدم والدا تون کتے دا پتر سمجھ میں تن گل دی سمجھ نہیں آ رہی سسم والی سا سسلی من مسلم مسسم والی سا مطلب کی ہے کہندا اے دی ماں میری ساس سی ہر دے ادب کیا کہنا چاہتے ہو یا بادشاہ سلامت علی خان ਤੁਸੀਂ ਤੇ ਮੇਰੇ ਤੋਂ ਗੱਲ ਤੋਂ ਨਹੀਂ ਤੁਨ ਸਮਝ ਦਿੱਤਾ। ਹੁਣ ਥੋੜੀ ਥੋੜੀ ਸਮਝ ਆਈ। ਹਾਂ ਨਾ ਦੱਸੋ ਤੁਨ ਕੀ ਹੁਆ? ਅਰੇ ਲੈ ਲੈ ਦੀ ਗਲੀ ਚੁਲ ਲੈ ਤੇ ਤੁਨ ਲੈ ਲੈ ਤੁਨ ਰੋੜਾ ਤੁਨ ਮਾਰ ਦਿੱਤੋ। ਹਾਂ ਜੀ ਕੀ ਅੰਦਾ? ਉਹ ਕਹਿੰਦਾ ਹਾਜ਼ਾ ਕਹਿੰਦਾ ਤੁਨ ਉਹ ਕਹਿੰਦਾ ਤੁਨ ਕਿ ਲੈਲਾ ਦੀ ਗਲੀ ਵਿੱਚੋਂ ਮੈਂ ਲੰਘਦਾ ਤੁਨ ਤੇ ਕੋ ਲੈਲਾ ਵੱਟੇ ਫੜ ਕੇ ਮਾਰ ਦਿੱਤੀ ਤੁਨ। मैं समझ गया लैला ते तो जुलम कर दी। लैला को पेश किया जाए। लैला हाजिर हो। ये भी ठीक है। हद अदब। मैं न लैला।
جی مجنو نے تمہاری شکایت کی ہے مجنو کہتا ہے کہ جب یہ تمہاری گلی سے گزرتا ہے تو تم وٹے تن چبڑا پوری گل کر وٹے تن مارتی تن بڑے گالی گل ٹھیک ہے ہاں ٹھیک کیا جو کچھ مجنو نے کہا وہ سچ ہے یہ بالکل جھوٹ بولتا ہے جدو اندر بڑے ایسی من لا کے کیا تمہیں بھی کوئی شکایت ہے مجنو سے جی مجھے بالکل شکایت ہے یہ جو مجنو کا بچہ ہے نا یہ میرے گھر پانچ چھ لڑکوں کو لا کے وہاں پہ ہر وقت سیٹیاں بجاتا رہتا ہے کیا پانچ چھ لڑکے کم ہیں آج کے بعد ایسی حرکت ہرگز نہ کرنا اور کیا شکایت ہے تمہیں اور پتہ ہے ایک دن کیا ہوا میں اپنی ماں کے ساتھ جا رہی تھی اور اس نے میری ماں کو لیلا سمجھ کے چٹکی بھر لی اس جگہ کی نشاندہی کر سکتی ہو حد ادب یہ شاہی محل ہے یہاں اس طرح کی باتیں نہ کرو کیوں مزہ کیا چاہتی ہو لیلا اس سے موبائل چھین لیا جائے مان سنگھ جو یہ بھائی مجنو کو قید کر لیا جائے رحمت یہ بادشاہ رحمت نہ ہم رحمت ہاض کھوتی دا بچہ تن رحمت یہ بادشاہ ڈنگ مارا گا تمہیں ہمارے سامنے ہر یعنی رقص کرنا ہوگا کبھی بھی نہیں کروں گی تینوں کرنا پے گا بادشاہ سلامت نے ساڈے کو پنجا پنجا پھڑے لے کیسا دلیل ہے وہ کنے بندیاں دے سامنے جھوٹ مارے اس مہینے 35 روپے دیتے سن ہم تم سے شادی کرنا چاہتے ہیں کیا یہ نہیں ہو سکتا ہیرو تے قید کیتی یار بادشاہ ہیر بھی قید کر لیے ساریاں جی
ਜੀ ਆ ਤੈਨੂੰ ਪਤਾ ਇੱਥੇ ਕੀ ਹੋਈ ਆ ਪਈਆ ਇਹਨੇ ਕੀਤਾ ਦੋ ਫਨਕਾਰਾਂ ਦਾ ਅਰੇਂਜਮੈਂਟ ਅੱਛਾ ਹਾਂ ਹਾਂ ਕੁੜੀਆਂ ਡਾਂਸਰਾਂ ਵਾਹ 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 ਇਹ ਮੈਨੂੰ ਲੱਗਦਾ ਵੀ ਇੰਜ ਦਾ ਹੀ ਸੀ ਹੈਨੇ ਇਹ ਆਪ ਨਹੀਂ ਬੋਲਦਾ ਜਿੰਨੀ ਇਹਦੀ ਟਿਕਟ ਖਰਚੀ ਉਹ ਕਹਿਣ ਡਿਆ ਬੋਲ ਮਾਮਾ ਆ ਤਾਂ ਜਿੰਨੇ ਟਿਕਟ ਖਰਚੀ ਕੋਈ ਨਾ ਕੋਈ ਕੰਮ ਤੇ ਲੈਂਦਾ ਹੀ ਹੋਏਗਾ ਨਾ ਜਿੱਲੇ ਲਾਹੀ ਨਾਲ ਇਹਨੇ ਕੀਤਾ ਬੰਦੋਬਸਤ ਦੋ ਫਨਕਾਰਾਂ ਦਾ ਜਿਹੜੇ ਤੈਨੂੰ ਆਪਣੇ ਫਨ ਦਾ ਮੁਜ਼ਾਹਰਾ ਵਿਖਾ ਕੇ ਤੇ ਦਾਰੂ ਛਿੜਕਣਗੇ ਦਾਰੂ ਕਿਹੜਾ ਹੋਏਗਾ ਛਿੜਕਣ ਵਾਲਾ ਦਾਰੂ ਜਿਹੜਾ ਅੱਖਾਂ 'ਚ ਪਾਈਦਾ ਨਾ ਹਾਂਜੀ ਬੰਦਾ ਬੰਦੇ ਦਾ ਦਾਰੂ ਹੈ ਹਾਂਜੀ ਉਹ ਨਾਲ ਤੂੰ ਗੁੱਟ ਹੋ ਜਾਏਗਾ ਅੱਖਾਂ ਤੋਂ ਆ ਜਾਏਗਾ ਨਾਕੀ 'ਚ ਅੱਛਾ ਨਾਕੀ 'ਚੋਂ ਗਲੇ ਅੱਛਾ ਗਲੇ ਦੇ ਬਾਅਦ ਫਿਰ ਗੁੱਟ ਹੋ ਜਾਏਗਾ ਸਵੇਰੇ ਧੁੰਨੀ 'ਚੋਂ ਨਿਕਲ ਜਾਏਗਾ ਠੀਕ ਤੇ ਕਿੱਥੇ ਨੇ ਕੁੜੀਆਂ ਬਹੁਤ ਅੱਛੀਆਂ ਡਾਂਸਰਾਂ ਨੇ ਅੱਲਾ ਤੇਰੀ ਖੈਰ ਕਰੇ ਲੇਕਿਨ ਲੇਕਿਨ ਤੇਰੇ ਵਰਗਾ ਜ਼ਿੰਦਾ ਦਿਲ ਬਗੈਰਤ ਕਿਤੇ ਨਹੀਂ ਮਿਲਿਆ ਕਿੱਥੇ ਨੇ ਬਹੁਤ ਅੱਛੀਆਂ ਡਾਂਸਰਾਂ ਨੇ ਲੇਕਿਨ ਲੱਤਾਂ ਤੋਂ ਮਾਜ਼ੂਰ ਨੇ ਆਹਾ ਚਲੋ ਚਲੋ ਦੌੜਨਗੀਆਂ ਨਹੀਂ ਇਹ ਬੈਠੀਆਂ ਡਾਂਸਰਾਂ ਨੇ ਬੈਠੀਆਂ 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 ਮਗਰ ਇਹ ਮਾਮੂਲੀ ਆਦਮੀ ਨਹੀਂ ਇਹ ਵੀ ਮਾਈਆ ਕਹਿੰਦਾ ਬਹੁਤ ਤਗੜਾ ਆਹਾ ਦੂਸਰਾ ਕਹਿ ਕੇ ਵਹਾ ਨਾ ਬਈ ਇੱਕ ਮਿੰਟ ਗੱਲ ਹੋਈ ਹਾਂ ਜੀਲੀ ਜ਼ਰਾ ਹਾਂ ਕਾਓ ਨਾ ਚਲੋ ਅੱਲਾ ਮੁਲਕ ਤੂੰ ਸੋਹਣੀ ਅੱਖ ਦਿੱਤੀ ਦਿੱਤੀ ਕਰ ਚਮੇਰ ਵਫਾ ਦੀ ਇਸ ਅੱਖ ਵਿੱਚ ਕਈ ਦਿਲ ਬਾਦਨ ਹੋਵੇ ਖੈਰ ਹਜ਼ੂਰ ਨਿਗਾਹ ਦੀ ਅੱਖੀ ਤਿਰਛੀਆਂ ਵੇਖ ਕੇ ਮਾਰ ਗੱਤੇ ਨੇ ਇਹੀ ਮੌਤ ਮਰਾਰ ਦੇ ਬਾਦੀ ਤੇ ਜਿਹੜੀ ਪੈਰਾਂ ਹੇਠ ਲਿਤਾੜ ਗੱਤੇ ਨੇ ਉਹ ਵੀ ਹੈ ਮਖਲੂਕ ਖੁਦਾ ਦੀ ਵਾਹ ਇਹਨੂੰ ਲੈ ਕੇ ਤੇ ਉਹ ਵਾਹ ਬਈ ਇਹ ਕੁੜੀਆਂ ਤੈਅ ਕਰਕੇ ਉੱਥੇ ਰੱਖੀਆਂ ਨੇ ਅੱਛਾ ਜੀ ਹਾਂਜੀ ਇੱਧਰ ਇੱਧਰ ਇਹ ਪਰਲੀ ਸਾਈਡ ਤੇ ਉਹ ਐ ਮੈਨੂੰ ਜਗ੍ਹਾ ਲਾ ਦੇ ਚਾਬੀਆਂ ਦੇ ਦਿਓ ਐ ਚਾਬੀਆਂ ਆ ਗਈਆਂ ਮੇਰੇ ਕੋਲ ਐ ਤੇਰੀਆਂ ਚਾਬੀਆਂ ਆ ਸੀ ਹੋਣਾ ਚਾਹੀਦਾ ਬੱਚੇ ਦੀ ਤੇਰੇ ਕੁੱਤੀ ਨੇ ਸ਼ੁਕਰ ਕਰ ਮਾਮਾ ਬਣ ਗਿਆ ਬਾਹਰੋਂ ਕੋਈ ਲਾਇਆ ਚੰਦਰਾ ਕੁੰਡੀ ਨੀ ਚੰਦਰਾ ਮੈਰੀ ਮਨਸ਼ਾ ਪੂਰੀ ਨਹੀਂ ਹੋ ਸਕਦੀ ਹੋ ਸਕਦੀ ਮੈਂ 300 ਵੱਧ ਲੈ ਕੇ ਆਇਆ
ਦੀ ਟੋਪੀ ਵੇਖੋ ਦੁਆ ਮੰਗਣ ਡਈ ਆ। ਤੇਰਾ ਧਿਆਨ ਟੋਪੀਆਂ ਤੇ ਹੀ ਹੁੰਦਾ। ਆਪਣੀ ਵੀ ਵੇਖ। ਆਪਣੀ ਤੂੰ ਵੇਖ ਮੈਂ ਆਨਾ, ਆਪਣੀ ਵੀ ਮੈਂ ਵੇਖਾਂ, ਤੇਰੀ ਵੀ ਮੈਂ ਹੀ ਵੇਖਾਂ। ਉਹਨੂੰ ਵੇਖਾਂ ਨਹੀਂ ਜਿੰਨੇ ਨਹੀਂ ਕੀ ਗੱਲ ਏ, ਮੇਰੇ ਕੋਲ ਦੋ ਨੇ। ਆਪਣੇ ਮਨ ਨਾਲ ਦੱਸ ਉਤਲੀ ਕਿੰਨੇ ਰੱਖੀ। ਬੜੀ ਖੜਕਦੀ ਏ, ਦੱਸਣ ਡਿਆ ਮੈਂ ਤਾਂ ਖੜਕਾਉਣ ਤੋਂ ਬਗੈਰ ਹੀ ਵੜ ਜਾਂਦਾ। ਤੈਨੂੰ ਤਾਂ ਸਾਰੀ ਗੱਲ ਦਾ ਪਤਾ ਹੈ, ਸਾਰੀ ਗੱਲ ਦਾ ਪਤਾ। ਇਹਨਾਂ ਦੇ ਘਰ ਜਾਓ ਨਾ, ਅੱਗੋਂ ਆਪਾਂ ਜੀ ਮਿਲ ਪੈਂਦੇ ਹਾਂ। ਚੋਲੀਆਂ ਕਰਨੀਆਂ ਕਰ ਲਾ, ਉਹ ਵੇਖ ਕਿੱਦਾਂ ਬੁੱਤ ਪੀਣਾ, ਬੱਚੀਆਂ ਜਵਾਨ ਹੋ ਗਈਆਂ। ਉਹ ਮੈਂ ਇਹਦੀ ਗੱਲ ਦਾ ਗੁੱਸਾ ਨੀ ਕਰਦਾ, ਪਹਿਲਵਾਨ ਬੰਦਾ। ਆ ਪਰਸੋਂ ਮੈਂ ਇਹਦਾ ਦੰਗਲ ਵੇਖਿਆ, ਕਿੱਥੇ? ਉੱਥੇ ਦੁਨੀਆ ਹੀ ਦੁਨੀਆ। ਅੱਛਾ, ਤੇ ਬੰਦਾ ਕੋਈ ਵੀ ਨਹੀਂ। ਹਾਂਜੀ, ਬੰਦਾ ਕਿਉਂ ਨਹੀਂ ਸੀ? ਇਹਦੀ ਅੰਮੀ ਨੇ ਕਿਹਾ ਸੀ ਗੈਰ ਬੰਦਾ ਨਾ ਕੋਈ ਵੇਖੇ, ਦੰਗਲ ਐਸਾ ਸੀ। ਪਰਾਂ ਹੋ ਜਾ, ਮੈਨੂੰ ਬੋ ਕਿਉਂ ਆਉਂਦੀ ਤੇਰੇ ਕੋਲ? ਉਹ ਤੇਰਾ ਆਪਣਾ ਬਟਨ ਖੁੱਲਾ ਰਹਿ ਗਿਆ। ਸ਼ਹਿਜ਼ਾਦਿਆਂ 'ਚ ਤਾਂ ਫਿਰ ਖੁਸ਼ਬੂ ਹੀ ਆਉਣੀ ਹੈ। ਸ਼ਹਿਜ਼ਾਦਾ ਖੁਸਰੇ ਨੂੰ ਪੁੱਛਣ ਡਿਆ ਤੁਹਾਡਾ, ਪਹਿਲਾਂ ਸ਼ਲਾ ਵੀ ਮਾਂ ਪਿਓ ਦੇ ਘਰ ਹੁੰਦਾ। ਕੌਣ ਏ? ਆਉਤਰੀ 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 ਆਉਤਰੀ। ਬਾਦਸ਼ਾਹ ਸਲਾਮਤ ਸਾਹਿਬ, ਇਹ ਮਸਲਾ ਤੇਰਾ? ਇੱਥੇ ਰਹੀ ਜਾਣਾ ਨਹੀਂ, ਕਿਸੇ ਨੂੰ ਛਿੱਤਰ ਫੇਰਨੇ ਪੈਂਦੇ ਵਿੱਚੋਂ। ਖੁਸ਼ਾ ਕਿਹਨੇ ਨੇ ਲਿਆ ਤੁਹਾਡਾ? ਮੇਰੀ ਜਨਾਬ ਘਰ ਰਹਿਣ ਨਾਲ ਮੇਰੇ ਨਹੀਂ ਨਹੀਂ ਉਹ ਸਰ ਨਸੀ ਹੁੰਦੀ ਤਾਂ ਤੁਹਾਡੇ ਵਾਲੀ ਆਉਣੀ ਸੀ ਸਰ, ਮੇਰੇ ਘਰ ਦਾ ਸਾਡੇ ਬਾਰ ਬਾਰ ਕੇ ਬੇਟਾ ਜਿਹਨੇ ਦੌੜਨਾ ਹੋਵੇ ਹੱਥੋਂ ਹੀ ਨਿਕਲਦਾ ਹੁੰਦਾ, ਅੱਬੇ ਤੇਰੇ ਨੂੰ ਕੀ ਨੁਕਸ ਹੈ? ਤੁਹਾਡੀ ਖਾਲਾਂ ਵਾਲਾ? ਮੇਰੀ ਖਾਲਾ ਤੇ ਬੱਚੇ ਜੰਮਦੀ ਸੀ, ਬੱਚੇ ਜੰਮਦੀ ਆਪਣੇ ਆਂਡੇ ਆਪ ਹੀ ਪੀ ਜਾਂਦੀ ਆ, ਉਹ ਦੋਵੇਂ ਜੱਫੀ ਪਾਓ ਸ਼ਾਇਦ ਚੰਗਿਆੜੇ ਨਿਕਲਣ। ਚਾਰ ਚਾਵਾਂ ਨੂੰ ਚਰਸ ਦਾ ਤੜਕਾ ਲਾ ਕੇ ਲਿਆਓ ਛੇਤੀ ਜਗ੍ਹਾ। ਅੱਛਾ ਇਹ ਫੋਟੋ ਲਾਓ ਇਹਨਾਂ ਦੀ, ਬਾਦਸ਼ਾਹ ਆਪਣੀ ਕੁੱਤੀ ਕੇ ਸਾਥ। ਓਏ ਮੇਰੀ ਫੋਟੋ ਆਪਣੀ ਕੁੱਤੀ ਕੇ ਸਾਥ ਰੰਗ ਰਲੀਆਂ ਮਨਾਤੇ ਹੋਏ। ਹੱਦੇ ਅਦਬ, ਮੇਰੀ ਫੋਟੋ ਕੈਮਰੇ ਨਾਲ ਲਾਓ, ਐਦੀ ਫੋਟੋ ਉੱਤੋਂ ਲਾਓ ਤਲਵਾਰ ਨਾਲ। ਨਵਾਂ ਕੈਮਰਾ ਨਿਕਲਿਆ ਤਲਵਾਰ ਮਾਰ ਦਾ, ਬਾਦਸ਼ਾਹ ਸਲਾਮਤ। ਕੀ ਗੱਲ ਹੈ ਜੀ, ਮੈਂ ਕੋਈ 25 ਦੇ ਦਿਓ ਜਨਾਬ, ਕਿਸੇ ਨਾਲ ਵਿਆਹ ਕਰਾ ਦਿਓ ਜਨਾਬ, ਸਰਦੀਆਂ ਲੰਘ ਜਾਣੀਆਂ, ਮਹਿਰ ਜਾਈਆਂ ਪਾੜਨੀਆਂ, ਬਾਅਦ ਚੋਂ ਕਿਤੇ ਖੜ ਜਾਓ, ਮੇਰਾ ਵਿਆਹ ਕਰਾ ਦਿਓ। ਸ਼ਾਦੀ ਕਰਨੀ ਆ ਜੀ ਸਰ? ਸ਼ਾਦੀ ਕਰਨੀ, ਅੱਲਾ ਤੁਹਾਨੂੰ ਬਹੁਤ ਦੇਗਾ ਮਨ, ਤੁਹਾਡੀਆਂ ਸਾਰੀਆਂ ਜਵਾਨ ਨੇ। ਗੱਲ ਸੁਣ, ਤੇਰੀ ਸ਼ਾਦੀ ਹੋ ਜਾਏਗੀ ਜੀ, ਬੜੀ ਮਿਹਰਬਾਨੀ। ਮੁੰਡਾ ਲੰਡਨ ਹੁੰਦਾ? ਲੰਡਨ ਹੋਵੇ ਉਹ ਮੁੰਡਾ ਵੀ ਲੰਡਨ ਤੇ ਕੁੜੀ ਵੀ ਲੰਡਨ। ਹਾਂ ਤੂੰ ਕੌਣ ਆ? ਕੋਈ ਵਧੀਆ ਜੀ ਕਨੀਜ਼ ਲੈ ਕੇ ਨਾ ਜੀ, ਵਧੀਆ ਜੀ ਕਨੀਜ਼ ਉਹਨੂੰ ਨਾ ਪਹੁੰਚੇ ਲਵਾ ਕੇ ਮੈਨੂੰ ਦੇ ਦਿਓ। ਅੱਛਾ ਯਾਰ, ਗੱਲ ਸੁਣ, ਚਲੋ ਕਰਾ ਦਿਓ ਵੀ ਸ਼ਾਦੀ, ਬੱਚਾ ਹੈ, ਮੇਰੀ ਵੀ ਸ਼ਾਦੀ ਨਹੀਂ ਹੋਈ। ਵਜ੍ਹਾ ਕੀ? ਇਹੋ ਜਿਹੇ ਮੁੰਡੇ ਨਾ ਚਿੰਗ ਚੀ ਰਕਸ਼ੇ ਵਾਲੇ ਨੂੰ ਕਹਿਣ ਡੇ ਹੁੰਦੇ ਨੇ, ਭਾ
ਮੈਨੂੰ ਟੈਂਕੀ ਤੇ ਬਾਲਾ ਯਾਰ, ਮੈਂ ਕਿਰਾਇਆ ਕਰਾਇਆ ਕੋਈ ਨੀ ਦੇਣਾ ਯਾਰ। ਆਹੋ ਸੱਤਵੀਂ ਸਵਾਰੀ ਫ੍ਰੀ ਹੁੰਦੀ ਛਿਆਂ ਨਾਲ, ਚਿੰਗਚੀ ਵਾਲੇ ਨੂੰ ਪੁੱਛ ਲੈ। ਓਏ ਤੂੰ ਤਫੈਲ ਦਾ ਪੁੱਤ ਨੇ, ਤੂੰ ਹੀ ਉਹਦਾ ਹੀ ਆ। ਤਫੈਲ ਤੁਹਾਨੂੰ ਸਾਰਿਆਂ ਨੂੰ ਯਾਦ ਆ, ਪਤਾ ਨੀ ਪਿਓ ਮੇਰਾ ਕਿੱਥੇ ਕਿੱਥੇ ਗੰਦ ਪਾਉਂਦਾ ਰਿਹਾ। ਬਰਫ ਲੈਣ ਗਿਆ, ਬਰਫ ਤੋਂ ਧੂੰਆਂ ਨਿਕਲਣ ਡਿਆ, ਕਹਿੰਦਾ ਮੈਨੂੰ ਤਾਂ ਗਰਮ ਗਰਮ ਫੜਾ ਦਿੱਤੀ ਜੇ। ਕਿਆ ਬਰਫ ਲੈਣ ਗਿਆ? ਦਿੱਤੀ ਨੀ ਉਹਨੇ ਕਿਹਾ ਓਏ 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 ਆ ਬਰਫ ਲੈਣ ਗਿਆ, ਉਹਨੇ 10 ਰੁਪਏ ਦੀ ਇੰਨੀ ਜਿਹੜੀ ਦੇ ਦਿੱਤੀ, ਕਹਿੰਦਾ ਪਰਸੋਂ ਦੀ ਤੇ ਨਹੀਂ। ਬਰਫ ਤਾਜ਼ੀ ਹੁੰਦੀ ਹੈ, ਬਾਦਸ਼ਾਹ ਸਲਾਮਤ ਨੂੰ ਪੁੱਛ ਲਓ ਨਾ, ਤਬਾਰ ਆਵੇ ਛਿੱਤਰ ਲਾ ਕੇ ਸ਼ੁਰੂ ਹੋ ਜਾਓ। ਲੈ ਬਾਦਸ਼ਾਹ ਸਲਾਮਤ ਨੂੰ ਕੀ ਪੁੱਛਣਾ, ਬਾਦਸ਼ਾਹ ਸਲਾਮਤ ਆਪ ਰੋਜ਼ਾਨਾ ਬਰਫ ਦੇ ਬਲਾਕ ਸੌਂਦਾ। ਓਏ ਹੋਸ਼ ਨਾਲ ਗੱਲ ਕਰੋ, ਬਾਦਸ਼ਾਹ ਮੇਰਾ ਸੀ ਹੈ। ਮੈਂ ਤੇ ਗਰਮੀਆਂ 'ਚ ਬਰਫ ਲੈਣ ਜਾਵਾਂ, ਕੋਟ ਪਾ ਕੇ ਜਾਂਦਾ। ਬੜੀ ਸਰਦੀ ਲੱਗਦੀ ਹੈ ਬਾਦਸ਼ਾਹ ਨੂੰ। ਅੱਛਾ, ਬਾਦਸ਼ਾਹ ਨੂੰ ਇੰਨੀ ਸਰਦੀ ਲੱਗਦੀ ਹੈ, ਕੈਲੰਡਰ ਤੇ ਬੱਦਲ ਵੇਖ ਲਵੇ ਤੇ ਰਜ਼ਾਈ ਕਰ ਲੈਂਦੇ। ਇਹ ਮੈਨੂੰ ਜਿਹੜੀ ਸਰਦੀ ਲੱਗਦੀ ਹੈ, ਤੈਨੂੰ ਇਸ ਗੱਲ ਦਾ ਕਿਵੇਂ ਪਤਾ? ਤੂੰ ਮੈਨੂੰ ਰਜ਼ਾਈਆਂ ਲਿਆ ਕੇ ਦਿੰਦਾ? ਇਹ ਬਾਦਸ਼ਾਹ ਬੜਾ ਗਰੀਬ ਆਦਮੀ ਸੀ, ਇਹਨਾਂ ਦੇ ਘਰ ਕੋਈ ਰਜ਼ਾਈ, ਪੂਰਾ ਟੱਬਰ ਉਹ ਰਜ਼ਾਈ 'ਚ ਸੁੱਤਾ ਹੈ। ਉਹਦੀ ਖਾਬ ਉਹਨੂੰ ਆਉਣ ਡਈ, ਉਹਦੀ ਉਹਨੂੰ ਆਉਣ ਡਈ। ਇੱਕ ਜਣਾ ਸਿਰ ਨੂੰ ਤੇਲ ਲਾਉਂਦਾ ਸੀ, ਸਵੇਰੇ ਸਾਰੇ ਟੱਬਰ ਨੂੰ ਲੱਗਾ ਹੁੰਦਾ। ਯਾਰ ਤੂੰ ਨਾ ਬੋਲ, ਤੂੰ ਥੱਕ ਜਾਏ। ਥੱਕ ਜਾਏਗਾ, ਮੈਂ ਹਨੇਰੇ 'ਚ ਸੌ ਜਾਂਦਾ ਹੈ। ਨਹੀਂ ਤੂੰ ਬੜਾ ਕੰਮ ਕਰਦਾ, ਤੂੰ ਜਿਹੜਾ ਧੁੰਦ 'ਚ ਛੱਡਾਂ ਕਿਉਂ ਸਾਲਿਆ? ਚੱਲ ਚੱਲ, ਨਹੀਂ ਮੈਂ ਨਹੀਂ ਛੱਡਣਾ ਅੱਜ। ਨਹੀਂ ਜਿਹੜਾ ਜਿਹੜਾ ਜੀ ਘਰ 'ਚ ਹੈਗਾ ਜੀ, ਨਹੀਂ ਨਹੀਂ ਅਸੀਂ ਵਿਆਹ ਕਰਨਾ ਹੈ, ਤੂੰ ਸਾਨੂੰ ਰੋਲ ਹੀ ਦਿੱਤਾ ਮਹਿਲ 'ਚ ਬੁਲਾ ਕੇ। ਸ਼ਾਹੀ ਇੰਚਾਰਜ, ਹਾਂਜੀ ਲੈ ਜਾ ਇਹਨੂੰ ਵੀ। ਇਹ ਕਿੱਧਰ, ਇੱਧਰ ਕਿੱਧਰ ਰਿਸ਼ਤੇ ਮੰਡੀ ਦੇ ਨੇ? ਇਹ ਤੈਨੂੰ ਪਤਾ ਨਹੀਂ ਨਾ ਅਗਲਾ ਰਾਹ ਕਿੱਧਰ ਨੂੰ ਜਾਂਦਾ, ਇੱਧਰ ਨੂੰ ਆ। ਬਾਦਸ਼ਾਹ ਸਲਾਮਤ ਚੁੰਮੇ ਨੂੰ ਵਿਹਲੇ ਜੀ? ਹਾਂ, ਤੇ ਮੰਗਲ ਨੂੰ ਵਿਹਲੇ? ਮੰਗਲ ਨੂੰ ਵੀ ਤੇ ਕੰਮ ਕਿਉਂ ਨਹੀਂ ਕਰਦਾ ਤੂੰ? ਹੈ ਸਾਰਿਆਂ 'ਚ ਵਿਹਲਾ ਫਿਰ ਹੁੰਦੇ ਆ। ਲੈ ਜਾਓ ਇਸੇ। ਹੈਲੋ, ਪਰ ਇਸਕਾ ਸ਼ਾਹੀ ਲਿਬਾਸ ਉਤਾਰ ਕੇ। ਉਹ ਤੇਰੀ ਬਾਜੀ ਆਈ। ਇਹ ਬਾਦਸ਼ਾਹ ਸਲਾਮਤ ਦਾ ਘੋੜਾ ਹੈ, ਇਹਨੂੰ ਆਪਣੇ ਨਾਲੇ ਨਾਲ ਪਾਲ ਕੇ ਤਲਾਵਾਂ ਲਾਇਆ। ਚਲ ਆ ਜਾ ਹੁਣ, ਤੈਨੂੰ ਮੈਂ ਹੀ ਨਹੀਂ ਜਾਣਾ ਜੀ। ਬਾਦਸ਼ਾਹ ਸਲਾਮਤ ਅੰਦਰ ਜਾ ਰਿਹਾ, ਮੈਨੂੰ ਅੱਧੇ ਅੱਧੇ ਘੰਟੇ ਬਾਅਦ ਜੂਸ ਪਿਆਉਂਦੇ ਰਹਿਣਾ, ਮੈਨੂੰ ਪੈਂਦੀ ਮਿਰਗੀ। ਤੇ ਜਾਂ ਉਹ ਬੰਦਾ ਭੇਜਦਾ ਤਾਂ ਮੂੰਹ ਸੁੰਘਦਾ ਰੰਗ, ਇਹਦਾ ਸਾਰਾ ਟੱਬਰ ਮੇਰੇ ਮੂੰਹ ਤੇ ਲੱਗਾ। ਰੋਕ ਨਾ ਚਾਚੇ ਨੂੰ, ਗੱਲ ਕਰ ਖਲੋ ਕੇ, ਐਵੇਂ ਨਿਕਲ ਨਾ। ਮੈਨੂੰ ਤੇਰਾ ਲਾਈਟ ਦਾ ਕੰਮ ਨਹੀਂ। ਲੈ ਲਾਈਟ ਦਾ ਕਿਹੜਾ ਕੰਮ ਹੈ ਤੈਨੂੰ? ਬਾਦਸ਼ਾਹ ਸਲਾਮਤ ਅੰਮੀ ਦਾ ਬੁਰਖਾ ਪਾ ਕੇ ਬੈਠੇ ਹੋ। ਹਾਂ ਤੇਰੀ ਅੰਮੀ ਦਾ ਸੀ, ਮੈਂ ਕਿਹਾ ਪਾ ਲਓ ਫੜਫੜ। ਫੜਾ, ਤੂੰ ਉਹਨਾਂ ਦਾ ਬੁਰਖਾ ਪਾਇਆ, ਤੂੰ ਐਡੇ ਤੰਗ ਪਜਾਮੇ 'ਚ ਕਿਸ ਤਰ੍ਹਾਂ ਵੜ ਗਿਆ? ਪਹਿਲੇ ਮੈਂ ਤੁਹਾਡੇ ਘਰ ਵੜਿਆ, ਉੱਤੋਂ ਪੁਲਿਸ ਪੈ ਗਈ, ਮੈਂ ਪਜਾਮੇ 'ਚ ਵੜ ਗਿਆ। ਪੁਲਿਸ ਥੱਲਿਓ ਵੀ ਆਉਣੀ ਪੈਂਦੀ, ਤੂੰ ਕਿੱਥੇ ਜਾ? ਮੈਂ ਵੀ ਥੱਲੇ ਹੀ ਸਭ, ਤੇਰਾ ਧਿਆਨ ਨਹੀਂ ਪਿਆ ਯਾਰ, ਇੱਕ ਦੂਜੇ ਦੇ ਪਜਾਮੇ 'ਚ ਵੜਦੇ ਰਹੇ। ਵੈਸੇ ਇੱਕ ਗੱਲ ਏ, ਤੂੰ ਜਦੋਂ ਦਾ ਆਇਆ ਏ ਜੀ ਸਰ, ਸਾਨੂੰ ਹਸਾਈ ਜਾਣ ਡੇ ਯਾਰ, ਸਾਨੂੰ ਖੁਸ਼ ਤੇ ਪੂਰਾ ਕਰਨਾ। ਅੱਛਾ ਜੀ, ਕਰੇਗਾ ਨਾ? ਹਾਂਜੀ ਸਰ, ਆ ਜਾ ਫਿਰ ਯਾਰ। ਰੋਟੀ ਖਾਵਾਂ ਯਾਰ, ਰੋਟੀ ਪਾਣੀ ਥਲਪੀ ਨਹੀਂ ਐਵੇਂ। ਓਏ ਚੱਲ ਜੇਲੇ, ਬਾਦਸ਼ਾਹ ਨੂੰ ਨਾ ਪਤਾ ਲੱਗ ਜਾਏ। ਹਾਂ ਬਾਦਸ਼ਾਹ ਨੂੰ ਨਾ ਪਤਾ ਲੱਗ ਜਾਏ, ਮੈਂ ਹੀ ਬਾਦਸ਼ਾਹ। ਅੰਦਰੋ ਜਾ ਬੂਆ, ਬੰਦ ਕਰ, ਮੇਰਾ ਨਾ ਕਿਸੇ ਨੂੰ ਦੱਸੀ। ਮੁੱਦਤ ਨੀ ਮੈਨੂੰ ਯਾਦ ਰਹਿੰਦੀ, ਇਹ ਮੁਸੀਕੀ ਹੈ। ਮੁਸੀਕੀ ਦਾ ਮਜ਼ਾ ਆ ਜਾਏ। ਕਿੰਨੇ ਸੁਰ ਨੇ ਇਹਦੇ 'ਚ? 6 ਸੁਰ ਨੇ, 7ਵਾਂ ਲੱਭਣਾ ਪੈਣਾ। ਸੱਤਵਾਂ ਤਾਂ ਤੇਰਾ ਜ਼ਾਤੀ ਸੁਰ ਹੋਏਗਾ। ਹਾਂਜੀ ਸੁਣਾ। ਇਹ ਬੂਆ ਖੋਲੋ, ਕੁੰਡੀ ਲੈ, ਕਿਦੋਂ ਲੱਗੀ? ਇਧਰੋਂ ਇਧਰੋਂ ਆ ਜਾ। ਸ਼ੁਕਰ ਹੈ ਮੇਰੇ ਮੌਲਾ ਆਜ਼ਾਦ ਹੋਇਆ। ਮੇਲਾ ਜਾਨੂ, ਓਏ ਨਾ ਕਰ। ਕਿਉਂ? ਤੂੰ ਹੱਥ ਲਾਣੀ ਹੈ, ਮੇਰੇ ਦਾ ਫੜਕਣ ਲੈ ਪੈਂਦਾ। ਜਾਨੂ ਜਿਹੜਾ ਪਿਆਰ ਕਰਦਾ ਹੱਥ ਲਾਉਂਦਾ, ਮੈਂ ਤੁਹਾਨੂੰ ਪਿਆਰ ਕਰਦੀ ਆ। ਮੇਲਾ ਓਏ ਕੀ ਹੈ? ਨਾ ਹੱਥ ਲਾ। ਕਿਉਂ? ਜਿਸਮ ਸਰਨ ਸਰਨ ਕਰਨ ਲੈ ਪੈਂਦਾ। ਮੇਲਾ ਜਾਨੂ ਇਹ ਜੋ ਮੇਲਾ ਦਿਲ ਨੇ ਮੇਰੀ ਕੇਜੀ, ਮੇਰਾ ਗੁੱਦਾ, ਮੇਰਾ ਫਿਪਰਾ, ਮੇਰਾ ਸ਼ੋਦਾ ਜਾਨੀ, ਮੇਰਾ
ਮੇਰਾ ਮਸ਼ੂਕ ਬਣ, ਮੇਰੀ ਮਾਂ ਨਾ ਬਣ। ਮੇਲਾ ਚੋਨਾ ਮੇਲਾ ਗੁੱਗਾ ਮੇਲਾ ਮਾਨਾ ਜਾਨੂ ਇੰਜੀ ਪਾਰ ਕਰੇ ਦਾ ਮੂੰਹ। ਹਾਂ ਬਈ ਤੇਰੀ ਬੱਚੀ ਦਾ ਫੈਸਲਾ ਹੋ ਗਿਆ। ਓਏ ਓ ਹੀਰੀ ਰਾਂਝਾ ਬਣਿਆ ਪਿਆ ਤੂੰ ਰਾਂਝਾ? ਹਾਂ ਓਏ ਮੇਰੇ ਅੱਲਾ ਕਿਉਂ ਤੇਰਾ ਭੈਣੋ ਹੀ ਨਿਕਲ ਆਇਆ? ਓਏ ਹੋਏ ਹੋਏ ਮੈਂ ਤੇ ਹੈਰਾਨ ਹੋਣ ਡਿਆ ਵੀ ਰਾਂਝਾ ਇਹੋ ਜਿਹਾ ਹੈ ਤੇ ਕੈਦੋ ਕਿਹੋ ਜਿਹਾ ਹੋਏਗਾ ਯਾਰ। ਉਹ ਕੈਦੋ ਨਸਲ ਸੀ ਰਾਂਝਾ, ਉਹ ਨਸਲ ਸੀ ਨਸਲ ਤੇ ਸਹੀ ਹੁਣ ਮੋਢੇ ਤੇ ਹੱਥ ਰੱਖੀ ਆਸ ਮਾਰਕੀਟ ਲੈ ਜਾਣ ਜਾ ਕੇ ਕਹਿ ਮੇਰੇ ਅੱਬਾ ਜੀ ਦੇ ਕੁੜਤੇ ਫੇਲ ਹੋ ਗਏ। ਇਹੋ ਜਿਹੇ ਬਸਾਂ ਚ ਮੰਗਦੇ ਨੇ ਹਾਂ ਤੇ ਇਹੋ ਜਿਹੇ ਕੋਈ ਰਿਸ਼ਤਾ ਹੀ ਦੇ ਦਿੰਦੇ ਨੇ। ਹੈਲੋ ਅਗਲੇ ਦੀ ਗੱਲ ਸੁਣਨੀ ਹੈ ਪਹਿਲੇ। ਇਹੋ ਜਿਹੇ ਬਸਾਂ ਚ ਚੜ ਕੇ ਮੰਗਦੇ ਨੇ ਤੇ ਇਹੋ ਜਿਹੇ ਬਸਾਂ ਚ ਉਤਰ ਕੇ ਮੰਗਦੇ ਨੇ। ਦਿਸ ਇਜ਼ ਦਾ ਥਰਡ ਆਊਟਰੀਜ਼। ਇਹੋ ਜਿਹੇ ਇਜ਼ ਦਾ ਥਰਡ ਆਊਟਰੀਜ਼, ਦਿਸ ਇਜ਼ ਦਾ ਫਸਟ ਨਖਤਰੀਜ਼। ਨਖਤਰੀਜ਼ ਕਹਿੰਦੇ ਨੇ ਸ਼ਹਿਜ਼ਾਦੇ ਨੂੰ। ਮੇਰੇ ਨਾਲ ਦੇ ਮਜ਼ਦੂਰ ਨੂੰ ਵੱਜੀ ਹੈ ਤੇ ਮੇਰੀਆਂ ਅੱਖਾਂ ਜਾ ਪਈਆਂ। ਤੇਰੇ ਝੂਠ ਮਾਰਨ ਤੇ ਤੌਬਾ ਤੌਬਾ ਰਾਂਝਾ ਤੇ ਵੇਖੋ ਯਾਰ, ਵੇਖ ਲਓ ਜੀ ਵੇਖ, ਇਹ ਤੇ ਏਡਾ ਜ਼ਹਿਰੀਲਾ ਏ। ਤੌਬਾ ਤੌਬਾ ਓਏ ਹੋਏ, ਇਹਦੀ ਮਾਂ ਨੂੰ ਮੈਂ ਧੱਫੜ ਪਾ ਤੇ ਸਰ। ਏਡਾ ਜ਼ਹਿਰੀਲਾ ਏ, ਇਹਨੂੰ ਫੋੜਾ ਨਿਕਲੇ ਨਾ ਫੋੜਾ ਤੇ ਫੋੜਾ ਅੱਧ ਚੋਂ ਵਾਪਸ ਹੋ ਗਿਆ, ਆਪ ਹਕੀਮ ਕੋ ਚਲਾ ਜਾਂਦਾ। ਮੈਂ ਉਹਨੂੰ ਨਿਕਲਣ ਲੱਗਾ, ਮੈਨੂੰ ਕੁਛ ਹੋਏਗਾ ਤੇ ਨੀ ਭਾਜੀ? ਇਹ ਤੇ ਹੋਟਲ ਤੇ ਰੋਟੀ ਖਾਣ ਜਾਵੇ ਨਾ ਸਾਲਣ ਪਤੀਲਿਆਂ ਚ ਮੀਟਿੰਗ ਕਰਨ ਲੱਗ ਜਾਂਦੇ ਨੇ। ਇਹਦੇ ਕੋਲ ਕਿਧਰੇ ਮੈਨੂੰ ਨਾ ਭੇਜ ਦੇਣੀ ਆ। ਕੁੱਤਾ ਹੱਡੀ ਖਾਣ ਡਿਆ ਹੋਵੇ, ਇਹਨੂੰ ਵੇਖ ਕੇ ਕਹਿੰਦਾ ਨਿਕਲੀਏ ਵੀ ਕਾਰਪੋਰੇਸ਼ਨ ਵਾਲੇ ਆ ਗਏ ਨੇ ਯਾਰ। ਏਡਾ ਮਨੂਸ ਹੈ ਔਤਰੀ ਮਾਂ ਦੇ ਬੱਚੇ, ਇਹਨੂੰ ਕਹਿ ਕੁਛ, ਮੈਨੂੰ ਹੀ ਲੱਗਾ ਹੈ ਉਹ ਹੱਡੀਆਂ ਪਈਆਂ ਹੁਣ ਹੱਡੀਆਂ ਟੇਬਲ ਦੇ ਥੱਲੇ ਖਾ ਖਾ ਕੇ ਮੁਰਗੀਆਂ ਦੀਆਂ ਸੁੱਟਦੇ ਨੀ। ਇਹ ਹੋਟਲ ਚ ਰੋਟੀ ਖਾਣ ਜਾਵੇ ਨਾ ਤੇ ਹੱਡੀਆਂ ਨੂੰ ਦੂਰੋਂ ਵੇਖ ਕੇ ਕਹਿੰਦੀ ਨਿਕਲੋ ਵੀ ਇਹਨੇ ਸਾਡਾ ਵੀ ਕੱਖ ਨੀ ਛੱਡਣਾ। ਚਲੋ ਇਹ ਤੇ ਜੁੱਤੀ ਲੈਣ ਜਾਵੇ ਬਾਜ਼ਾਰ, ਸ਼ੋਕੇਸ ਚ ਲੱਗੀਆਂ ਜੁੱਤੀਆਂ, ਇਹਨੂੰ ਵੇਖ ਕੇ ਕਹਿੰਦੀ ਹੁੰਦੀ ਇਹ ਇੱਧਰ ਕਿੱਧਰ ਆਉਣ ਡਿਆ, ਤੇਰਾ ਤੇ ਤਲਕ ਹੀ ਨੀ ਇਸ ਗੱਲ ਦੇ ਨਾਲ। ਗੰਦੇ ਨਾਲੇ ਤੇ ਜਾ ਕੇ ਖਲੋਵੇ, ਗੰਦਾ ਨਾਲਾ ਕਹਿਣ ਡਿਆ ਇਹਨੂੰ ਕਿੱਧਰ ਭੇਜ ਦਿੱਤਾ ਯਾਰ। ਸਾਰੇ ਕੁੱਤੇ ਭੌਂਕਣ ਡਿਆ ਸਨ, ਇਹ ਨੀ ਸੀ ਭੌਂਕਣ ਡਿਆ। ਕਿਉਂ? ਦੂਜੇ ਕੁੱਤਿਆਂ ਨੇ ਕਿਹਾ ਤੂੰ ਨੀ ਭੌਂਕਦਾ, ਕਹਿੰਦਾ ਵੱਢਣੀ ਤੇ ਦੰਦੀ ਏ ਰੌਲਾ ਪਾ ਕੇ ਕੀ ਲੈਣਾ। ਮੈਂ ਤੇ ਚਲੋ ਫੇਰ ਵੀ ਦੰਦੀ ਤੜੀ ਨਾਲ ਵੱਢ ਲੈਂਦਾ ਨਾ, ਇਹ ਭਲਾ ਕਿਹੜਾ ਕੁੱਤਾ ਏ? ਕੋਠੀ ਦੇ ਬਾਹਰ ਬੈਠਾ ਹੁੰਦਾ, ਕੋਈ ਵੀ ਬੰਦਾ ਘਰ ਦੇ ਅੰਦਰ ਵੜ ਜਾਵੇ ਨਾ ਬਜਾਏ ਉਹਨੂੰ ਵੱਢਣ ਦੇ, ਦੌੜ ਕੇ ਜਾ ਕੇ ਨਾਲ ਦੇ ਕੁੱਤੇ ਨੂੰ ਦੱਸਣ ਡਿਆ ਹੁੰਦਾ ਕੰਜਰਖਾਨਾ ਸ਼ੁਰੂ ਹੋਣ ਲੱਗਾ ਬਈ। ਇਹੋ ਜਿਹੇ ਬੋਲੇ ਕੁੱਤੇ, ਬੋਲੇ ਕੁੱਤੇ, ਹਾਂ ਇਹਨਾਂ ਦੇ ਘਰ ਦੇ ਰਾਜ਼ ਸੁਣਦੇ ਹੀ ਨਹੀਂ। ਇਹੋ ਜਿਹੇ ਬੋਲੇ ਕੁੱਤੇ ਦੂਜੇ ਕੁੱਤਿਆਂ ਨੂੰ ਕਹਿਣ ਡਏ ਹੁੰਦੇ ਨੇ ਉਹ ਚੋਰ ਆਏ ਤਾਂ ਮੈਨੂੰ ਵੀ ਦੱਸੀ ਮੈਂ ਵੀ ਭੌਂਕਣਾ। ਇਹੋ ਜਿਹੇ ਅੰਨੇ ਕੁੱਤੇ, ਅੰਨੇ ਕੁੱਤੇ ਨੂੰ ਡਾਂਗ ਵਜੇ, ਇਹੋ ਜਿਹੇ ਸ਼ੁਕਰ ਕਰਦੇ ਨੇ, ਸ਼ੁਕਰ ਹੈ ਅੱਖਾਂ ਨਹੀਂ ਸਨ, ਨਹੀਂ ਤੇ ਤਾਰੇ ਨਜ਼ਰ ਆ ਜਾਣੇ ਸਨ। ਇਹ ਭਲਾ ਕਿਹੜਾ ਕੁੱਤਾ ਏ? ਉਹ ਜਿਹੜਾ ਗੱਡੀ ਦੇ ਵਿੱਚ ਨੀ ਲੱਗਿਆ ਹੁੰਦਾ ਬ੍ਰੇਕ ਮਾਰੋ ਤੇ ਅੱਗੇ ਕਰਦਾ ਚੌਂ। ਇਹ ਰਿਸ਼ਤੇਦਾਰ ਮੇਰਾ, ਇਹ ਮੇਰੀ ਸਕੀ ਮਾਸੀ ਦੇ ਕੁੱਤੇ ਦਾ ਪੁੱਤਰ ਭਰਾ ਹੈ, ਖਾਲਾ ਟੱਬੋ ਦਾ ਪੁੱਤਰ ਹੈ ਨਾ, ਔਰ ਜਿਹੜੀ ਚਾਚਾ ਬਘਿਆੜੀ ਨਾਲ ਦੌੜ ਗਈ ਸੀ। ਚਲੋ ਆਪਣੀ ਵਾਰੀ ਵੀ ਤੇ ਸੁਣ ਲਿਆ ਕਰਨਾ, ਤੂੰ ਚਾਚੇ ਗੁਲਟਰੀਏ ਦਾ ਪੁੱਤਰ ਹੈ ਨਾ ਜਿਹਦੇ ਕੰਨ ਵੱਡੇ? ਨਹੀਂ ਨਹੀਂ, ਮੈਂ ਚਾਚੇ ਬੱਬਰ ਸ਼ੇਰ ਦਾ ਪੁੱਤਰ।
ਅੱਛਾ ਅੱਛਾ ਉਹ ਜਿਹੜਾ ਕੁੱਤਿਆਂ ਕੋਲੋਂ ਛਿੱਤਰ ਖਾਣ ਡਿਆ ਹੁੰਦਾ ਸੀ ਇਹ ਤੇ ਹੁਣ ਤੂੰ ਗੁੱਸਾ ਕਰ ਗਿਆ ਤਾਂ ਇਹਨੂੰ ਸ਼ਾਇਦ ਤੇ ਗੁੱਸਾ ਵੀ ਨਾ ਕਰੀਏ ਤੂੰ ਚੁਗਤ ਕਰਿਆ ਕਰੇ ਅਸੀਂ ਤੇਰੇ ਲਈ ਆਈਸਕ੍ਰੀਮ ਲੈ ਕੇ ਆ ਜਾਇਆ ਕਰੀਏ ਲੋ ਭਾਜੀ ਓਏ ਬਾਦਸ਼ਾਹ ਕਿੱਥੇ ਨੇ ਬਾਦਸ਼ਾਹ ਇੱਥੇ ਹੀ ਹੈ ਤੂੰ ਹੀਰ ਦੇ ਮਗਰ ਪਿਆ ਤੈਨੂੰ ਹਯਾ ਨਹੀਂ ਹੁੰਦੀ ਉਹ ਹੀਰ ਨੂੰ ਕੀ ਹੈ ਇਹ ਤੇਰੇ ਨਾਲ ਬੜੀ ਛੋਟੀ ਹੂੰ ਅੱਛਾ ਹਾਂ ਮਜ਼ੇ ਇਹ ਮੇਰਾ ਖਿਆਲ ਹੈ ਕੁੜੀ ਸਾਇੰਸਦਾਨ ਹੈ ਕੋਈ ਤਜਰਬਾ ਕਰਨਾ ਚਾਹੁੰਦੀ ਹੈ ਹਾਂ ਸੋਨਾ ਬਣਾਉਣਾ ਚਾਹੁੰਦੀ ਹੈ फटे के नीचे आ ਔਰ ਤੂੰ ਕੀ ਹਾਂ ਪੇਮੈਂਟ ਕਹਿੰਦਾ ਪੇਮੈਂਟ ਦੱਸੋ ਆ ਰਾਂਝਾ ਵੇਖ ਲਓ ਤੁਸੀਂ ਮੇਰੇ ਮਹਾਫਲ ਦੋ ਓਏ ਆਹੋ ਉਹਦੇ ਕੋ ਮੈਂ ਲੈਣੀ ਹੈ ਉਹ ਪੇਮੈਂਟ ਹਾਂ ਪਰਨ ਚਾਜਾ ਹੈਲੋ ਏ ਰਾਮੂਲਾਲ ਏ ਰਾਮੂਲਾਲ ਤੂੰ ਹੈ ਕੌਣ ਰਾਮੂਲਾਲ ਅਬੇ ਤੇਰੇ ਸੇ ਬਾਤ ਕਰ ਰਹਾ ਹੂੰ ਮੇਰੇ ਸੇ ਬਾਤ ਕਰ ਰਹਾ ਏ ਰਾਮ ਮੂੰਹ ਕੇ बच्चे अबे तू भूल गया वो दिन अबे तू वो दिन भूल गया कौन सा होली की रात को तुम कह रहे थे होली होली की रात को मुझे कह रहा था होली की रात है पाजी की हो गई की है वे? ए कौन मेरा रांझा ए रांझा हां मैं पाकिस्तानी रांझा छड़ गया था अफ्रीका का काम ताड़ गया मैं अफ्रीका रहा हूं आहो की ਤੁਹਾਡੇ ਵੇੜੇ ਚ ਮੈਂ ਜੀਗਾ ਜੀਗਾ ਖਾ ਰਿਹਾ ਹਾਂ ਚੱਲ ਦੇ ਜਵਾਬ ਬਾਜੀ ਤੂੰ ਵੀ ਤਾਂ ਕਮਰਸ਼ਲ ਹੋਈ ਹੈ ਨਾ ਓਏ ਤਮੀਜ਼ ਨਾ ਵੇ ਰਾਂਝੇ ਬਦਲਣੇ ਸ਼ੁਰੂ ਕਰ ਦਿੱਤੇ ਤੇਰੇ ਤਮੀਜ਼ ਕਰ ਓਏ ਇਹ ਰਾਂਝਾ ਨਹੀਂ ਹਾਂ ਇਹ ਸਭ ਦਾ ਸਾਂਝਾ ਤੂੰ ਹੀ ਜਾਣੂ ਤੁਹਾਡੀ ਬਿਸਤੀ ਇਹ ਵੀ ਰਾਂਝਾ ਨੇ ਹਾਂ ਕਿਸੇ ਨੇ ਰਾਂਝਾ ਰਾਜ਼ੀ ਕੀਤਾ ਕੀ ਹੈ ਕੀ ਗੱਲ ਹੈ ਤੈਨੂੰ ਕੀ ਗੱਲ ਹੈ ਚੱਲ ਜਾ ਚੱਲ ਜਾ ਮੇਰੇ ਰਾਂਝੇ ਨੂੰ ਖਬਰ ਲੱਗ ਤਾਂਗੀ ਤਾਂ ਤੇਰੇ ਰਾਂਝੇ ਨੂੰ ਇਹ ਰਾਂਝੇ ਨੇ ਚੂਰੀ ਲਿਆਉਣੀ ਹੈ ਨਾ ਚੂਰੀ ਲੈਣ ਚੱਲੀ ਆ ਇੰਜ ਬਣਾ ਕੇ ਲੈ ਆਈ ਇੰਜ ਆਪਣੇ ਹੱਥਾਂ ਨਾਲ ਬਣਾ ਕੇ ਲਿਆਵਾਂਗੀ ਕਰਦਾ ਕੀ ਹੈ ਇੱਥੇ ਹੀ ਨਹੀਂ ਤੇਰੇ ਮੈਂ ਬਾਦਸ਼ਾਹ ਨੂੰ ਭੇਜਣਾ ਉਹਨੂੰ ਆਲਮ ਬਣਾ ਓ ਬੀਬੋ ਓਏ ਆਲਮ ਬਣਾ ਓ ਯਾਰ ਤੂੰ ਰਸਾ ਅੰਦਰ ਹੀ सवाल है गांधी कपड़े क्यों नहीं पहनता था पता नहीं उसके पिंडे पे पित निकल आती थी तुसी बादशाह सलामत हो हाँ बड़े जहीन हो ਅੱਲਾ ਦਾ ਸ਼ੁਕਰ ਹੈ ਤੁਸੀਂ ਦੱਸੋ ਕੀ ਗੱਲ ਹੈ ਕਛੂਏ ਤੇ ਖਰਗੋਸ਼ ਦੀ ਦੌੜ ਚ ਕਛੂਆ ਕਿਉਂ ਸੁਸਤ ਸੀ ਮੈਂ ਨਹੀਂ ਪਤਾ ਚਰਸ ਪੀਂਦਾ ਸੀ ਤੇਰੇ ਆਪਣੇ ਹੀ ਮਸਲੇ ਹੁੰਦੇ ਨੇ ਜੇ ਤੂੰ ਐਡਾ ਸਿਆਣਾ ਤੇ ਦੱਸ ਮਿਨਾਰ ਪਾਕਿਸਤਾਨ ਕਿਸ ਨੇ ਬਣਾਇਆ ਮੈਨੂੰ ਨਹੀਂ ਪਤਾ ਮਿਸਤਰੀਆਂ ਨੇ ਮਿਸਤਰੀਆਂ ਨੇ ਬਣਾਉਣਾ ਹੋਰ ਦਰਜ਼ੀਆਂ ਨੇ ਬਣਾਉਣਾ ਰਹਿਮ ਰਹਿਮ ਆਲਮ ਪਨਾ ਰਹਿਮ ਓਏ ਕਿਧਰੇ ਮੇਰਾ ਅੱਬਾ ਤਾਂ ਨਹੀਂ ਔਰ ਨਹੀਂ ਜਨਾਬ ਦਰਬਾਰੀ ਕੰਨ ਮੈਲੀ ਹੈ ਕਿਆ ਮਸਲਾ ਹੈ ਤੁਹਾਡਾ ਜਨਾਬ ਤੁਹਾਡੀ ਰਿਆਸਤ ਦੇ ਵਿੱਚ ਡਾਕੂ ਆ ਗਏ ਨੇ ਤੇ ਤੂੰ ਸਾਨੂੰ ਡਰਾਵਣਾ ਹੈ ਤੇਰਾ ਕੀ ਖਿਆਲ ਹੈ ਵੀ ਡਾਕੂ ਕੋਲੋਂ ਅਸੀਂ ਡਰਨੇ ਆ ਕੀ ਆਖਿਆ ਤੈਨੂੰ ਡਾਕੂ ਨੇ ਜਨਾਬ ਮੈਨੂੰ ਤੇ ਕੁਛ ਨਹੀਂ ਕਿਹਾ ਉਹਨਾਂ ਨੇ ਮੇਰੀ ਬੱਚੀ ਨੂੰ ਛੇੜਿਆ ਜੀ ਹੱਦਿਆਦਾ ਸਾਡੀ ਰਿਆਸਤ ਦੇ ਵਿੱਚ ਕਿਸੇ ਦੀ ਕੋਈ ਧੀ ਭੈਣ ਨੂੰ ਛੇੜੇ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਕਿੱਥੇ ਡਾਕੂ ਜਨਾਬ ਬਾਹਰ ਬੰਦਿਆਂ ਨੇ ਫੜਿਆ ਹੋਇਆ ਹੈ ਡਾਕੂ ਕੋ ਪੇਸ਼ ਕੀਤਾ ਜਾਏ ਡਾਕੂ ਹਾਜ਼ਰ ਹੋ ਕਿਉਂ ਤੈਨੂੰ ਹਯਾ ਨਹੀਂ ਆਈ ਤੂੰ ਬਾਬੇ ਦੀ ਬੱਚੀ ਨੂੰ ਛੇੜਿਆ ਹਲੇ ਜਾ ਉਹ ਮੈਨੂੰ ਇਸ਼ਾਰੇ ਕਰਦੀ ਸੀ ਫਿਰ ਸਾਡਾ ਛੇੜਨਾ ਤੇ ਲਾਜ਼ਮ ਸੀ ਨਾ ਔਰ ਤੂੰ ਬਾਬੇ ਦੀ ਬੱਚੀ ਨੂੰ ਛੇੜਿਆ ਆਹੋ ਪੇਮੈਂਟ आलम बना
ਇਹਨੂੰ ਸਜ਼ਾ ਦਿੱਤੀ ਜਾਏ। ਇਹਨੇ ਬਾਬੇ ਦੀ ਬੱਚੀ ਨੂੰ ਛੇੜਿਆ। ਤੈਨੂੰ ਹਯਾ ਨਹੀਂ ਆਈ ਤੂੰ ਬਾਬੇ ਦੀ ਬੱਚੀ ਨੂੰ ਛੇੜਿਆ? ਮਹੱਲੇ ਦੀਆਂ ਧੀਆਂ ਭੈਣਾਂ ਨੂੰ ਛੇੜਨਾ? ਮੇਰੀ ਇਹ ਗੱਲ ਯਾਦ ਰੱਖੀ ਜੀ ਆਲੀ ਜਾ, ਜਿਹੜਾ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਕਰਦਾ ਉਹਦੀ ਧੀ ਭੈਣ ਦੀ ਵੀ ਇੱਜ਼ਤ ਕੋਈ ਨਹੀਂ ਹੁੰਦੀ। ਤੂੰ ਕੀ ਸਮਝਿਆ ਮੈਂ ਕੋਈ ਰਹਿਮਦਿਲ ਬੰਦਾ? ਮੈਂ ਤੈਨੂੰ ਐਸੀ ਸਜ਼ਾ ਦਿਆਂਗਾ ਤੂੰ ਸਾਰੀ ਜ਼ਿੰਦਗੀ ਯਾਦ ਰੱਖੇਗਾ। ਇਹਨੂੰ 500 ਰੁਪਈਆ ਜੁਰਮਾਨਾ ਕਰ। ਨਿਕਾਲੋ ਕਹਿੰਦੋ ਜੀ, ਮੇਰੇ ਕੋਲ ਤਾਂ ਇਹੀ ਹੈ ਬਸ। ਕੌਮੀ ਖਜ਼ਾਨੇ ਚ ਦੇ, ਉੱਥੇ ਬਿੱਲੀ ਨੇ ਬੱਚੇ ਦਿੱਤੇ ਨੇ। ਨਹੀਂ ਆਪੇ ਦਿਓ, ਮੇਰੇ ਕੋਲ ਨੀ ਹੈ। ਚੱਲ ਖੈਰ 1000 ਰੁਪਇਆ ਰੱਖ ਲਾ, ਜਾ ਕੇ ਬਾਬੇ ਦੀ ਦੂਜੀ ਬੱਚੀ ਵੀ ਛੇੜ ਲਾ। ਅਗਰ ਤੁਸੀਂ ਬਾਦਸ਼ਾਹ ਰਹੇ ਨਾ ਤੇ ਬਗੈਰ ਤੀ ਆਮ ਹੋ ਜਾਏਗਾ। ਬਾਬਾ ਜੀ ਬੇਫਿਕਰ ਹੋ ਜਾ, ਮੈਂ ਨੀ ਬੈਠਾ। ਮੇਰੇ ਲਈ ਕੋਈ ਖਿਦਮਤ ਵੀ ਦੱਸੀ, ਮੈਂ ਨੌਕਰ ਹਾਂ ਤੇਰਾ। ਜਨਾਬ ਮੇਰੇ ਵਾਸਤੇ ਹੁਣ ਕੀ ਹੁਕਮ ਹੈ? ਇਸੇ ਕੈਦ ਕਰ ਲਿਆ ਜਾਏ? ਨਹੀਂ ਨਹੀਂ, ਠਹਿਰੋ। ਹਾਂਜੀ, ਪੇਮੈਂਟ ਇਹ ਰੱਖੋ। ਕਾਹਦੇ ਲਈ? ਸ਼ਾਮ ਨੂੰ ਮੇਰਾ ਵੱਡਾ ਪੁੱਤਰ ਤੁਹਾਡੇ ਘਰ ਆਏਗਾ। ਕਮੇਟੀ ਪਾਈ? ਹਾਂ ਨਹੀਂ, ਤੇਰੇ ਵੱਲ ਕਮੇਟੀ ਪੈਂਦੀ ਹੈ। ਬਾਹੂ ਕੀ ਮਤਲਬ? ਮੈਂ ਇੱਥੇ ਮੁਨਸ਼ੀ ਲੱਗਾ ਹਾਂ। ਬਾਦਸ਼ਾਹ ਸਲਾਮਤ ਕਹਤੇ ਹੈ, ਜੇ ਆਲੇ ਜਾ ਜੇ ਆਲੇ ਜਾ। ਆਲਮ ਬਨਾ, ਮੈਂ ਤੁਹਾਡੇ ਕੋਲ ਇਨਸਾਫ ਮੰਗਣ ਆਈ ਹਾਂ। ਕੋਈ ਭਾਂਡਾ ਲੈ ਕੇ ਆਈ ਹੈ? ਨਾ। ਇੱਥੇ ਕੀ ਖੀਰ ਪਕਾਈ ਹੈ? ਉਹ ਫੈਸਲਾ ਕਰਾਉਣ ਆਈ ਹੈ। ਕੀ ਮਸਲਾ ਹੈ ਤੁਹਾਡਾ? ਆਲਮ ਬਨਾ, ਬਾਹਰ ਚਾਰ ਮੁੰਡਿਆਂ ਨੇ ਮੇਰੇ ਕੋਲ ਗਾਣਾ ਸੁਣਿਆ, ਨਾ ਮੈਨੂੰ ਪੈਸੇ ਦਿੱਤੇ ਨੇ ਤੇ ਮੇਰੀ ਗੱਡੀ ਖੋਲ ਦਿੱਤੀ ਹੈ। ਚਾਰ ਨੌਜਵਾਨ ਲੜਕੋ ਨੇ ਤੁਹਾਡੀ ਗੱਡੀ ਵੀ ਛੀਨ ਲਈ? ਹਾਂ ਜੀ। ਜਾ ਕੇ ਵੇਖ ਕਿਧਰੇ ਗੱਡੀ ਵੀ ਵਜਾ ਤਾਂ ਨਹੀਂ ਰਹੇ? ਅੱਜ ਕੱਲ੍ਹ ਦੇ ਨੌਜਵਾਨ ਬੜੇ ਤਰੀਕੇ ਨੇ, ਇਹਨਾਂ ਦੇ ਹੱਥ ਲੱਗ ਜਾਵੇ ਸਹੀ। ਬੜੀ ਗੱਲ ਹੈ, ਗੱਡਵੀ ਨਵੀਂ ਲੈ ਕੇ ਦੇਣੀ ਪੈਣੀ। ਵਜਾ ਬਿਆਨ ਕੀ ਜਾਏ? ਬੱਚਿਆਂ ਨੇ ਚਿੱਬੋ ਚਿੱਬ ਕਰਤੀ। ਘਬਰਾਓ ਨਹੀਂ, ਹਮ ਤੁਮੇ ਨਵੀਂ ਗੱਡਵੀ ਲੈ ਦੇਂਗੇ। ਯਹਾਂ ਆਓ। ਹਾਏ ਮੈਂ ਬਿਸਮਿਲਲਾ ਆਖਾਂ, ਮੈਂ ਜੀ ਆਖਾਂ, ਮੈਨੂੰ ਬਾਦਸ਼ਾਹ ਸਲਾਮਤ ਚ ਬੁਲਾਇਆ ਵੇ। ਸ਼ਾਹੀ ਇੰਚਾਰਜ ਕੋ ਪੇਸ਼ ਕੀਆ ਜਾਏ, ਸ਼ਾਹੀ ਮੁਸ਼ੀਰ ਹਾਜ਼ਰ ਹੋ। ਸ਼ਾਹੀ ਮੁਸ਼ੀਰ, ਸ਼ਾਹੀ ਮੁਸ਼ੀਰ। ਹੁਣ ਕੀ ਤਕਲੀਫ ਹੈ? ਰੋਟੀ ਛੋਟੀ ਦਾ ਕੋ ਬੰਦੋਬਸਤ ਹੋਇਆ? ਇਹ ਦਰਬਾਰ ਇੱਥੇ ਕੋ ਤੇਰੇ ਪਿਓ ਦਾ ਉਰਸ ਨਹੀਂ, ਰੋਟੀ ਛੋਟੀ ਦਾ ਬੰਦੋਬਸਤ। ਹੱਦੇ ਅਦਬ, ਹੱਦੇ ਅਦਬ। ਗਾਣਾ ਜਾਣਦੀ ਹੋ? ਹਾਂਜੀ, ਕਿਉਂ ਨਹੀਂ। ਗਾਣਾ ਆਂਦਾ? ਆਂਦਾ। ਉਹ ਮੰਜੀ ਵਾਲਾ ਆਂਦਾ ਈ? ਆਂਦਾ। ਮੰਜੀ ਵਾਲਾ ਆਂਦਾ ਵੀ? ਆਂਦਾ। ਹੁਣ ਆਏ ਤੇ ਮੈਨੂੰ ਦੱਸੀ, ਮੈਂ ਮੰਜੀ ਠਕਵਾਣੀ। ਨਾ ਤੂੰ ਇਹ ਦੱਸ, ਤੁਹਾਡੀਆਂ ਮੰਜੀਆਂ ਇੰਨੀਆਂ ਟੁੱਟਦੀਆਂ ਕਿਉਂ ਆ? ਇਹ ਹੁਣ ਮੇਰਾ ਨਾਂ ਨਾ ਲਾ ਦੇ। ਓਏ ਐਵੇਂ ਤੁਸੀਂ ਵਹਿਮ ਚ ਬਹਿ ਗਏ, ਬੱਚੇ ਕੋਦਦੇ ਰਹਿੰਦੇ ਨੇ, ਬੱਚਿਆਂ ਨੂੰ ਥੱਲੇ ਪਾਇਆ ਕਰੋ ਨਾ। ਹੱਦੇ ਆਦਾ, ਕੋਈ ਵਧੀਆ ਗਾਣਾ ਸੁਣਾ। ਉਹ ਆਂਦਾ ਈ ਕਿਹੜਾ? ਅਨਾਰਾ ਵਾਲਾ ਆਂਦਾ ਈ? ਲੋ ਜੀ, ਅਨਾਰਾ ਵਾਲੇ ਦੀ ਗੱਲ ਕਰਦਾ ਪਿਆ, ਉਹ ਤੇ ਮੈਂ ਨਾਲ ਲੈ ਕੇ ਆਈ ਉਹਨੂੰ ਨਾਰ ਵਾਲੇ। ਰੇੜੀ ਵਾਲਾ ਗਾਣਾ? ਨਹੀਂ ਨਹੀਂ, ਅਨਾਰਾ ਵਾਲੇ ਦਾ ਵਸਾ ਨਹੀਂ ਖਾਂਦੀ, ਨਾਲ ਹੀ ਰੱਖਦੀ। ਬਿਲਕੁਲ ਨਾਲ ਨਾਲ। ਕੋਈ ਵਧੀਆ ਗਾਣਾ ਸੁਣਾਓ। ਹਾਂਜੀ ਸੁਣਾਓ। ਤੂੰ ਜੋ ਮੇਰੇ, ਉੱਚੀ ਆਵਾਜ਼ ਵਿੱਚ ਸੁਣਾਓ। ਤੂੰ ਜੋ ਮੇਰੇ, ਔਰ ਉੱਚੀ ਆਵਾਜ਼ ਵਿੱਚ ਸੁਣਾਓ। ਹਾਏ ਬਾਦਸ਼ਾਹ ਸਲਾਮਤ, ਮੈਂ ਆਪਣੇ ਫਿਫੜੇ ਚ ਕੱਢ ਲਵਾਂ। ਪਿੱਛੇ ਆਵਾਜ਼ ਆ ਰਹੀ ਹੈ, ਇਹ ਇੱਥੇ ਮਰਨਾ ਸੀ। ਤੂੰ ਜੋ ਮੇਰੇ ਹਮੇਸ਼ਾ ਕੋਲ ਰਵੇਂ, ਵੇ ਮੈਂ
ਤੇ ਖਾਵੇਂਗੀ ਕਿੱਥੋਂ? ਗਾਣਾ ਸੁਣਾਓ, ਪੈਗਾਮ ਨਾ ਦੋ। ਬਾਦਸ਼ਾਹ ਸਲਾਮਾ, ਮੈਂ ਤੁਹਾਨੂੰ ਦੂਸਰਾ ਗਾਣਾ ਸੁਣਾਉਂਦੀ ਹਾਂ। ਵਧੀਆ ਗਾਣਾ ਸੁਣਾਓ। ਹਾਂਜੀ, ਸੋਨੇ ਦੀ ਨਥਲੀ ਅਸਲੀ ਕੇ ਨਕਲੀ, ਸੋਨੇ ਦੀ ਨਥਲੀ ਅਸਲੀ ਕੇ ਨਕਲੀ, ਛੱਕ ਜੇ ਕਰੇਗਾ ਡੋਲਨਾ ਅਸਾਂ ਤੇਰੇ ਟੱਕੂ। ਅੱਲਾ ਦੀ ਕਸਮ, ਗਾਣੇ ਦੇ ਵਿੱਚ ਹੈ। ਬਾਦਸ਼ਾਹ ਗਾਣੇ ਨੂੰ ਛੱਡੋ, ਟੱਕੂ ਦਾ ਬੜਾ ਮਜ਼ਾ ਹੈ। ਇੱਕ ਵਾਰੀ ਹੋਰ ਹੋ ਜਾਵੇ, ਵਧੀਆ ਗਾਣਾ ਸੁਣਾਓ। ਹਾਂਜੀ ਸੁਣੋ। ਦਿਲ ਤਾਂ ਪਾਗਲ ਹੈ, ਦੋ ਕੜੀਆਂ ਰੋ ਕੇ ਚੁੱਪ ਕਰ ਜਾਓ, ਜਿੱਥੇ ਸਾਰੀ ਦੁਨੀਆ ਟੁਰ ਗਈ ਐਵੇਂ ਕਿਧਰੇ ਟੁਰ ਡਰ ਜਾਓ। ਦਿਲ ਤਾਂ ਪਾਗਲ ਹੈ, ਦੋ ਕੜੀਆਂ ਰੋ ਕੇ ਚੁੱਪ ਕਰ ਜਾਓ, ਮੇਰੇ ਪੈਸੇ ਵਾਪਸ ਕਰ ਦੇ ਮੇਰਾ ਨਹੀਂ ਇਰਾਦਾ। ਤੂੰ ਬੜੀ ਕਮਜ਼ੋਰ ਅੜੀਏ ਮੇਰਾ ਵਜ਼ਨ ਜ਼ਿਆਦਾ। ਜੇ ਮੈਂ ਤੇਰੇ ਉੱਤੇ ਡਿੱਗ ਪਿਆ ਤੂੰ ਵੀ ਕਿਧਰੇ ਮਰ ਮੁਰ ਜਾਊ। ਆਏ ਤਾਂ ਬਗੈਰਤ ਹੈ, 500 ਲੈ ਕੇ ਚੁੱਪ ਕਰ ਜਾਊ। ਆਪਣੇ ਘਰ ਦਾ ਬੂਹਾ ਖੁੱਲਾ ਰੱਖੀ ਆਚਾ ਚਾ ਕੇ ਵੜ ਵੜ ਜਾਊ। ਤੂੰ ਵਿਰਾਂ ਜਦ ਮਰਜ਼ੀ ਆ ਜਾਵੀਂ। ਮਾਸ਼ਾਅੱਲਾ ਬਹੁਤ ਅੱਛਾ ਗਾਤੇ ਹੋ, ਹਮ ਜਾਣਤੇ ਹੈ ਤੁਮ ਜੱਦੀ ਪੁਸ਼ਤੀ ਆਗਾ ਹੋ, ਸਲਮਾ ਆਗਾ ਕੇ ਬੜੇ ਬੇਟੇ। ਯੇ ਵੀ ਆਜ ਸੇ ਹਮਾਰੀ ਕਨੀਜ਼ ਹੋਗੀ, ਲੈ ਜਾਓ ਇਸੇ ਔਰ ਸ਼ਾਹੀ ਲਿਬਾਸ ਪਹਿਨਾ। ਹੋਰ ਪਏ ਨੇ ਲੈ ਜਾਓ ਇਸੇ ਸ਼ਾਹੀ ਲਿਬਾਸ ਪਹਿਨਾ ਕੇ ਛਿੱਕ ਕੇ ਮੁੜ ਲਾਇਆ। ਬਾਦਸ਼ਾਹ ਸਲਾਮਤ, ਅੱਜ ਮੈਂ ਲੈ ਜਾ। ਚੱਲ ਖੈਰ ਲੈ ਜਾ, ਮੈਂ ਦੇਣਾ ਦੂਣਾ ਕੁਛ ਨੀ। ਚੱਲ ਕੋਈ ਨੀ, ਮੈਂ ਕਦੋਂ ਦਿੰਦਾ ਹੁੰਦਾ। ਲੈ ਜਾ ਇਸੇ। ਚੱਲ ਅੱਗੇ ਲੱਗ ਗਿਆ, ਸੁਣ ਤਮੀਜ਼ ਨਾ ਗੱਲ ਕਰ ਐਡਾ। ਉਹ ਤੇਰੇ ਨਾਲ ਤਮੀਜ਼ ਨਾ ਗੱਲ ਕਰ, ਨਾਲ ਨਾਲ ਕਰਦਾ ਕੀ ਆਪ ਦਾ ਪ੍ਰਵੀਨ ਦਾ ਬੱਚਾ। ਮੇਰੇ ਵੱਲ ਵੇਖ ਨਾ, ਮੈਂ ਦੱਸਿਆ। ਮੇਰੇ ਵੱਲ ਵੇਖ, ਮੈਂ ਦੱਸਿਆ। ਇਹ ਨਾਲੇਜ ਦੀ ਗੱਲ ਨਹੀਂ। ਹੱਦ ਅਦਾਬ ਮਾਨ ਸਿੰਘ, ਲੈ ਨਾਲ ਹੀ ਬਾਦਸ਼ਾਹ ਚੜ ਜਾਂਦਾ ਕਿਲੇ ਰਾਹੀ। ਕੀ ਗੱਲ ਹੈ? ਲੈਲਾ ਦੀ ਸੁਣਾਓ। ਹਾਂ ਲੈਲਾ ਦੀ ਤੈਨੂੰ ਮੈਂ ਕੀ ਸੁਣਾਵਾਂ ਯਾਰ, ਲੈਲਾ ਕੋ ਪੇਸ਼ ਕੀਆ ਜਾਏ। ਲੈਲਾ ਹਾਜ਼ਰ ਹੋ। ਅਬ ਮੈਂ ਹੂੰ, ਮੇਰੀ ਯਾਦ ਫਿਰਾਤੇ ਹੈ ਖੁਦਾ ਹੈ, ਯਾ ਕਹੀਂ ਦੂਰ ਸੇ ਗਿਰਤੇ ਹੋਏ ਪੱਤੇ ਕੀ ਸਦਾ ਹੈ। ਵੋ ਹੁਸਨ ਹੀ ਥਾ ਜਿਸਨੇ ਯੂਸਫ ਕੋ ਬਿਕਾਇਆ, ਵਰਨਾ ਮੰਡੀ ਮੇ ਕਭੀ ਪੈਗੰਬਰ ਵੀ ਬਿਕਾ ਹੈ। ਹਮ ਤੁਮਾਰੇ ਹੁਸਨ ਕੇ ਦੀਵਾਨੇ ਹੋ ਗਏ ਹੈਂ, ਹਮ ਤੁਮਾਰੇ ਸ਼ੇਰ ਕੇ ਦੀਵਾਨੇ ਹੋ ਗਏ ਹੈਂ। ਸ਼ੁਕਰੀਆ ਜੋਈਆ। ਅਰਜ਼ ਕੀਆ ਹੈ, ਕਿਆ ਹੁਆ ਕਲ? ਇਹ ਵੀ ਨਾਲ ਸੀ। ਅਰਜ਼ ਕੀਆ ਹੈ, ਕਿਆ ਹੁਆ ਕਲ? ਅਰਜ਼ ਕੀਆ ਹੈ ਕਿ ਕਲ ਕਲ ਚੌਦਵੀਂ ਕੀ ਰਾਤ ਥੀ। ਅੱਛਾ, ਕਲ ਚੌਦਵੀਂ ਕੀ ਰਾਤ ਥੀ, ਟਮ ਟਮ ਹੋਤਾ ਰਹਾ। ਕਲ ਚੌਦਵੀਂ ਕੀ ਰਾਤ ਥੀ, ਸ਼ਬ ਬਰ ਰਹਾ ਚਰਚਾ ਤੇਰਾ, ਤੁਹਾਡੇ ਘਰ ਮੈਂ ਗਿਆ ਸਾ, ਹੋ ਗਿਆ ਖਰਚਾ ਮੇਰਾ। ਹਾਂਜੀ, ਇਹ ਅਰਜ਼ ਦੂਰੋਂ ਨਹੀਂ ਸੀ ਹੋ ਸਕਦਾ। ਇਹ ਗੱਲ ਬਾਅਦ ਵਿੱਚ ਤੁਹਾਨੂੰ ਸ਼ੇਰ ਕੋਈ ਸ਼ੇਰ ਸੁਣਾਓ। ਹਾਲੀ ਨਹੀਂ ਆਇਆ। ਅੱਛਾ, ਦਹੀਂ ਖਾਇਆ ਕਰੋ ਫਿਰ। ਹੱਦ ਅਦਾਬ
ہماری ارشاد ارشاد ہے کی منگنی ہوئی ارشاد ہمارا نام ارشاد نہیں ہے ہاں جی ہم تمہارے ساتھ باغ میں جانا چاہتے ہیں میں بالکل نہیں جا سکتی وہ اس لیے کہ مجھے ڈر لگتا ہے گھبراؤ نہیں بادشاہ دا ڈنگ کڈیا ہویا لیکن پھر بھی میری ایک بات یاد رکھنا بادشاہ دا ڈنگ کڈیا بھی ہوئے دو ترے ڈنگ کڈ جندا ضلع لاہی کی گل ہے ضلع لاہی باغ دا مالی تانوں بلان دیا سی کیا ہوا ضلع لاہی وہ کہہ رہا ہے کہ میں بادشاہ دے منہ نال کڈوئے پٹنے حد ادب یہ شاہی محل ہے میں بھی آپ سے کچھ کہنا چاہتی ہوں عرض کرو نوکر میں تہاڈا تہاڈے تے نہ بوجھ تسی چار ڈرپاں کیوں نہیں لواں میں بڑیاں بوتلاں لوائیاں نے کوئی فرق نہیں پیا اچھا پیپسی دی لوانی سی ادب لیلہ ہم تمہارے ساتھ باغ میں جانا چاہتے ہیں میں نہیں جا سکتی میں اتھے صفائی کروں گا تم ٹوری پھریں لیلہ ہمارے ساتھ باغ میں آؤ لیکن ہمارے پیچھے پیچھے مت آنا کیونکہ میرا کوئی پتہ نہیں میں چھپڑ وچ وڑ جاواں بادشاہ سلامت اپنی عورتاں کھوا بیٹھے نے ایتھے ہوندا شہزادہ مرزا جٹ اونے بادشاہ دی بہن نو کڈ کے لے جانا سی اور نال اونے کہنا سی چڑ دے مرزے خان نو جٹ بنجل دیندے مت او چھڈ رنا دی دوستی کھری جنا دی مت اے ہس ہس لاؤندیاں یاریاں ہس ہس لاؤندیاں یاریاں تے رو کے دیندیاں دس جٹ یو بادشاہ او بادشاہ ان کو بتایا جائے کہ ہم ہیں اصل بادشاہ تڑے بادشاہ ہوتے شک کس بدبخت نو ہے صدقے اگلے نے چھتر پھیر دیتے ہیں لاہور والا کور اے مجبور عوام جی او پہچانو یہی بادشاہ سلامت نے جناب اسی معافی چاہنے اہی تے سمجھیا دیگاں والا یار اے اوہی بادشاہ سلامت ہے جنہاں نے تہاڈے واسطے ٹیکسیاں تے جا کے ٹیکس لا فتا کیتا سی جی بہت اچھے یار اے اوہی بادشاہ سلامت نے جنہاں نے جنگ ہار کے توان دی رقم ادا کرن لئی شاہی محل دیاں عورتاں فروخت کرتیاں سن جی واہ بادشاہ سلامت ہتھے ادب بادشاہ سلامت ہم ہیں اصل بادشاہ اے او ملکہ دی وڈی بچی پھرن رہی جے چلو جی معاف کر دیو جناب سانو بابا جی اپنے اپنے مسئلے بیان کیے جائیں مسئلہ اے بادشاہ سلامت اے رن جائے نا ہاں ان دی ہیر ایدے کدائیں کھڑی گئی دیکھ ہندا گواچ گئی اچھا گواچ گئی ہے کیا ہیر چاہیے ہاں جی ہیر کو پہ اپنا لیاؤ میں نے پتہ جو پہلے بادشاہ نہ ہوئی ہے تمہاری تھی تمہاری ہے ہماری رہے گی لے جاؤ رانجے یہی راج سے تمہاری ہے مہربانی بادشاہ سلامت میرا رانجے کو دل بھر گیا مجھے مجنو نہ توڑ دیو ویری گڈ اے کڑی کراس پائے گی مجنو جلدی تو نہیں تمہیں بھی تمہاری لیلا ملے گی فوراً ہاں لیلا کو اپنا بلاؤ لیلا حاضر ہو ہم نے تمہیں یہ سلطنت دی تم سے مدد مانگی
اور تم نے یہاں چبل پڑا کیا بادشاہ سلامت تو انہوں شرم نہیں آئی تسی میرے کولوں مدد مانگ لئی بادشاہ تو انہوں میں بنایا سی کہ اللہ پاک نے بنایا سی جدو اللہ پاک نے تو انہوں بادشاہ بنایا سی تو پورے دین اور ایمان دے نال اللہ پاک کو مدد مانگ دے اللہ تواڈی مدد کردا کسی سیانے بندے دا کہول ہے کہ اللہ کو منگو تو کسی کو نہیں منگنا پوندا جے بندے کو منگو تو پھر بندے کو منگنا پوندا اس موقع تے شاعر نے فرمایا کہ تقدیر الہی کے نوشتے بھی وہی ہیں اللہ بھی وہی ہے اور اس کے فرشتے بھی وہی ہیں اتر سکتے ہیں تیری امداد کو ملائک اب بھی گر ذات الہی سے تیرے رشتے بھی وہی ہیں اوے کھوتی دے بچے لیلا حاضر ہو آئی جی آئی مجنو یہ للا تمہاری تھی تمہاری ہے تیری رہے گی عالم پنا اے ادرک کی بال آیا جی لیلا آ گئی جی لیلا مجنو کیا مجھے ضرورت نہیں ہے مجھے مجنو مل گیا ہتھی ادر ایک وقت میں دو دو بندوں کو ٹائم دیتی ہو کون ہے تم بلاؤ اپنے مجنو کو مجنو جی